ये पैसा या शराब ना चले इलेक्शन कमीशन बहुत कड़ी नज़र रख रहा वा। कुछ घंटे पहलों कपूरथला दे विच एक बहुत वड्डे किसी ड्रग समगलर नूं भी अरैसट किया, कुछ पुलिस अधिकारी भी अरैसट किए गए हैं। सो बहुत कुछ पंजाब दे विच हो रहा। देखते हैं साढ़े पहले कॉलर अज बड़े मसले पर की कहना चाहते हैं कि फैसला कौन फैक्टर पंजाब चोणां च की होवेगा। बड़ा ही वधिया मुद्दा लैके आया जी। वैसे तो लोग पूरे जिथे जिथे भी कि इलेक्शन होंगे उ समीकरण बदलते रहते हैं, कि खास करके पंजाब दे विच तां बड़ी तेजी नाल बदल रहा क्योंकि गुरुआं दी धरती है जी। देखो अज संत महात्मा संत समाज ने भी बादल दल नूं सपोर्ट कर दी है। इन्होंने पूछे कि संत किसे एक फिरके दे होंदे आ, संत तां सब दे सांझे होंदे आ। बीजेपी शामिल हो रहे थोड़ा बड़े हिसाब से सुनना चाहिए है। पांच साल का मामला भी है, कैर का भी मामला है, पंजाब की आन शान का मामला है। धन्यवाद जी। थैंक यू प्यारा सिंह जी। पता नहीं कहदे बारे कह रहे हैं, कुछ नहीं होना। मीनवाइल आप अगली कॉल लेने, देखते हैं अगले साडे कॉलर की सोचते हैं कि फैसला कौन फैक्टर की हो पंजाब चोणां च जी। मैनू बहुत तजर्बा है पिछलियां वोटां दा कई साडा तो। हाँ जी गिल साहब, जिथों तक मैनू इस बारे आइडिया है कि जी सांझी गवर्नमेंट बनेगी इस बार, तो बाकी शराब भी चलूगा तो पैसा भी चलूगा अंडरहैंड मेथड च। हाँ जी हाँ जी भाई साहब स्वागत है। की लगता वा ये चेहरिया के बेस के उत्ते वोट पैनी आ नीतियां ते, या तुहानू पता ही है शराब पैसा भी चलता रहा वा, या तुहानू लगता जिहड़े स्टार प्रचारक आ रहे उन्हां तों प्रभावित होकर लोग वोटां पाउणगे, या जिहड़ी विचारधारा प्रति वचनबद्धता वा कुछ लोगों की उहदा उह भी एक फैक्टर होगा। गल ये आ भी अजे वोटां च नॉर्मल पए आ। बिल्कुल ठीक है, अपने लोग अजे ये मन ही नहीं बना सके कि असीं वोट पाउणी किहनूं आ। अच्छा जी, ਜਿਹੜਾ ਅਕਾਲੀ ਵੋਟ ਆ ਉਹ ਕਾਰਿਆਂ ਨੂੰ ਭੁਗਤੂਗੀ, ਕਾਂਗਰਸ ਦੀ ਵੋਟ ਕਾਂਗਰਸ ਨੂੰ ਭੁਗਤੂਗੀ। ਇਸ ਵਾਰੀ ਪੰਜ ਪਾਰਟੀਆਂ ਖੜੀਆਂ ਜੀ। ਜਿਹੜੀ ਨਵੀਂ ਵੋਟ ਆ ਉਹਨੇ ਇਫੈਕਟ ਪਾਉਣਾ ਸਾਰਾ, ਪੱਟੀ ਕਿਹੜੀ ਜਿੱਤੂਗੀ। ਓਕੇ, ਮੈਂ ਬਿੰਦਰ ਬਲੌਂਗ ਕਰਦਾ। ਅੱਛਾ ਜੀ, ਉੱਥੇ ਸਾਡੀ ਜਿਹੜੇ ਗਣੇਸ਼ ਰਾਮ ਰਹੀਮ ਨੂੰ ਆਪਾਂ ਨੇ ਕੀਤਾ ਨਾ, ਇਹਨਾਂ ਨੇ ਬਾਹਰ ਕੱਢਿਆ, ਜਿਹੜੀ ਉਹਦੀ ਵੋਟ ਉੱਤੇ ਬਹੁਤ ਜ਼ਿਆਦਾ ਹਜ਼ੂਰ ਕਾਲ ਬਰਿੰਦਾ ਤਲਵੰਡੀ ਸਾਬੋ ਜਿਹੜੀ ਉਹਦੀ ਹੋਰ ਪਾਸੇ ਆ, ਉਸ ਵੋਟ ਨੇ ਬੜਾ ਇਫੈਕਟ ਪਾਉਣਾ ਜੀ। ओके, ਉਹ ਲੋਕ ਦੱਸਦੇ ਨਹੀਂ ਹੁੰਦੇ ਕਿਉਂਕਿ ਮੈਂ ਬਹੁਤ ਨੂੰ ਜਾਣਦਾ, ਮੈਂ ਬ੍ਰਿੰਡੇ ਨੂੰ ਬਲੌਂਗ ਕਰਦਾ। ਰਾਈਟ, ਉਹ ਲੋਕਾਂ ਨੇ ਚੁੱਪ ਚਪੀਤੇ ਵੋਟ ਪੈਣੀ ਆ ਸਰ ਜੀ। ਓਕੇ, ਇਸਕਾ ਕੁਛ ਨਹੀਂ ਪਤਾ ਲੱਗਣਾ, ਜਿਹੜੇ ਲੋਕ ਸੋਚਦੇ ਆ ਨਾ ਵੀ ਆਪਾਂ ਆਮ ਆਦਮੀ ਪਾਰਟੀ ਆ ਜਾਊ ਜਾਂ ਕਾਂਗਰਸ ਆ ਜਾਊ, ਇਹ ਸਰ ਜੀ ਕੁਛ ਨਹੀਂ ਪਤਾ ਕੀ। ਓਕੇ, ਲੋਕਾਂ ਨੇ ਖੀਰ ਨੇ ਦਿਨ ਤੱਕ ਸੋਚਣਾ ਕਿ ਅਸੀਂ ਵੋਟ ਕਿਹਨੂੰ ਪਾਈਏ। ओके, थैंक यू भाई साहब, थैंक यू सर जी। मेहरबानी जी, मेहरबानी, बहुत चंगा लगा तुसी जुड़े अपने विचार दिते, सत श्री अकाल, थैंक यू। बठिंडे तो पिछों उन्होंने पिछोकड़ बठिंडे तो हाँ, तो उन्होंने दस्या भी उस इलाके दे विच की हालत है, और उन्होंने कुछ अपने एक्सपीरियंस भी शेयर किए। विल टेक द नेक्स्ट कॉल। हैलो भाई साहब, ऑन एयर जे तुसी, ऑन एयर जे तुसी। हाँ जी, मैं नवदीप सिंह गल कर रहा ओंटारियो तो। हाँ जी नवदीप जी, ओंटारियो तो केड़ी जगह तो? ओंटारियो तो स्टेट है पूरी। वुडस्टॉक तो। वुडस्टॉक, ओके, दसो की कहना चाहते जी अज्ज दे मसले ते। नमस्कार, अस्सलामु अलैकुम, सत श्री अकाल, मैं हाँ कमर संधु। इस वेले नॉर्थ अमेरिका च है वीरवार की शाम, भारत च शुक्रवार की सवेर। नानकशाही संमत 553 अज माघ की 29 तरीक भारत दे विच हो गई है, और तुसीं देख रहे जे तुहाड़ा अपना शो हैलो ग्लोबल पंजाब, जो ग्लोबल पंजाब टीवी ते चैनल पंजाबी ते इस वेले लाइव टैलीकास्ट हो रहा। तुहाड़ा अपना शो आ, कॉल इन शो आ, तुसीं इहदे च हिस्सा लै सकदे जे, और कॉल करन वास्ते नंबर है 1-888-923-2656। ये नंबर लगातार तुहाड़ी स्क्रीन ते शो दे दौरान भी डिस्प्ले होवेगा। पंजाब दीआं चोणां नूं पूरे 9 दिन रह गए आ, और सारियां पार्टियां जिहड़ा अपना फाइनल पत्ता वा वह खेड रही वा। तुसीं वेख्या ही है कि उन्होंने बहुतिया पार्टियां ने अपने नीतियां का ऐलान करता, हालांकि घोषणा पत्र या इकरारनामे हाली कुछ आने बाकी है। जेडे उन्होंने मुख्यमंत्री के चेहरे ने उन्होंने भी ऐलान करता वा, धर्म का या जात पात का जोड़ा पत्ता वा वह भी खेडन की कोशिश हो रही है, और जोड़े स्टार प्रचारक आ वह भी इस हफ्ते
अपने अपने पार्टियां दे स्टार प्रचारक जिहड़े ने ओह भी इस हफ्ते पंजाब दे विच आउणगे। प्रधानमंत्री मोदी भी आ रहे हैं, प्रियंका वाद्रा भी आ रहे हैं, और तुसीं वेख्या ही है कि भगवंत मान दे जिहड़े उन्हां दा हलका वा उहदे विच अरविंद केजरीवाल दे वाइफ और उन्हां दी बेटी भी प्रचार करन वास्ते आए हुए आ। सो सवाल यह उठता वा कि इन्हां चोणां दे विच फैसला कुन फैक्टर किहड़ा होगा, तुहानू की लगता वा? नीतियां दे उत्ते वोट पैणी आ, चेहरियां दे उपर वोट पैणी आ, जात पात दे आधार दे उत्ते वोट पैणी आ, या जिहड़ा पार्टियां वजो जिहड़ी वफादारी आ, काडर वोट आ, वह ज़्यादा पैनी है, या कुछ विचारधारक जिहड़ी वोट आ वह भी विचारधारा नाल जिहड़े लोग जुड़े ने उस हिसाब दे नाल पाउणगे, या फिर जिवें पुरानियां चोणां दे विच शराब और पैसा भी चलता वा। सो तुहानू की लगता वा कि इन्हां चोणां दे विच फैसला कौन फैक्टर, एक फैक्टर किहड़ा होगा, या तुहानू लगता थोड़े थोड़े सारे ये फैक्टर जिहड़े ने ये कॉन्ट्रीब्यूट करनगे, ये किसी ना किसी तरीके नाल इन्हां दा असर जरूर चोणां दे उपर पवेगा। इस मसले पर आप विचार चर्चा कर रहे हैं। तुहानू पता ही आ कि चेहरे सारिया पार्टियां ने अनाउंस करते हैं, सिर्फ भाजपा और पंजाब लोग कांग्रेस और संयुक्त जिहड़ी अकाली दल आ उन्हां तों इलावा बाकी सारिया के चेहरे ऐलान हो गए आ। कांग्रेस का चरणजीत सिंह चन्नी, अकाली दल का सुखबीर सिंह बादल, अकाली बसपा का और आम आदमी पार्टी का भगवंत मान, और संयुक्त समाज मोर्चे वालों बलबीर सिंह राजेवाल। सो वोट कदे पऊगी, कदे ते पऊगी, किहदे करके पऊगी? नीतियां दे उपर, चेहरियां दे उपर, जात पात दे उपर, या पुराने काडर वोट उस हिसाब नाल? जे काडर वोट पई तो रवायती पार्टियां नूं इहदा फायदा होगा। एक यह भी लगता वा कि वोट बदल वास्ते पैनी है, जे बदल वास्ते पैनी है तो जाहिर है कि वोट फिर या आम आदमी पार्टी नूं या फिर SSM नूं पऊगी। हालांकि उन्होंने उम्मीदवार, बहुत सारे उम्मीदवार इन्हां पार्टियां दे भी दूजियां पार्टियां तो थोड़े दिन पहलों ही आए आ। बहुत इंपॉर्टेंट मसला वा ये, पैसा या शराब ना चले इलेक्शन कमीशन बहुत कड़ी नज़र रख रहा वा। कुछ घंटे पहलों कपूरथला दे विच एक बहुत वड्डे किसी ड्रग समगलर नूं भी अरैसट किया, कुछ पुलिस अधिकारी भी अरैसट किए गए हैं। सो बहुत कुछ पंजाब दे विच हो रहा। देखते हैं साढ़े पहले कॉलर अज वाले मसले पर की कहना चाहते हैं कि फैसला कौन फैक्टर पंजाब चोणां च की होगा। विल टेक द फस्ट कॉल। हैलो, हाँ जी प्यारा सिंह जी, सत श्रीकाल। ਸੰਧੂ ਸਾਹਿਬ ਬੜਾ ਤੁਸੀਂ ਵਧੀਆ ਮੁੱਦਾ ਲੈ ਕੇ ਆਏ ਆ ਜੀ। ਵੈਸੇ ਤਾਂ ਲੋਕ ਪੂਰੇ ਜਿੱਥੇ ਜਿੱਥੇ ਵੀ ਕਿਤੇ ਇਲੈਕਸ਼ਨ ਹੁੰਦੇ ਉੱਥੇ ਸਮੀਕਰਨ ਬਦਲਦੇ ਰਹਿੰਦੇ ਆ, ਕਿਉਂਕਿ ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਬੜੀ ਤੇਜ਼ੀ ਨਾਲ ਬਦਲ ਰਿਹਾ ਕਿਉਂਕਿ ਗੁਰੂਆਂ ਦੀ ਧਰਤੀ ਆ ਜੀ। ਦੇਖੋ ਅੱਜ ਸੰਤ ਮਹਾਤਮਾ ਸੰਤ ਸਮਾਜ ਨੇ ਵੀ ਬਾਦਲ ਦਲ ਨੂੰ ਸਪੋਰਟ ਕਰ ਦਿੱਤੀ ਆ। ਇਹਨਾਂ ਨੂੰ ਪੁੱਛੇ ਵੀ ਸੰਤ ਕਿਸੇ ਇੱਕ ਫਿਰਕੇ ਦੇ ਹੁੰਦੇ ਆ? ਸੰਤ ਤਾਂ ਸਭ ਦੇ ਸਾਂਝੇ ਹੁੰਦੇ ਆ, ਬੀਜੇਪੀ ਸ਼ਾਮਿਲ ਹੋ ਰਹੇ, ਥੋੜਾ ਬੜੇ ਹਿਸਾਬ ਨੂੰ ਸੁਣਨਾ ਚਾਹੀਦਾ ਹੈਗਾ। ਪੰਜ ਸਾਲ ਦਾ ਮਾਮਲਾ ਵੀ ਹੈਗਾ, ਗੈਰ ਦਾ ਵੀ ਮਾਮਲਾ ਹੈਗਾ, ਪੰਜਾਬ ਦੀ ਆਨ ਸ਼ਾਨ ਦਾ ਮਾਮਲਾ ਹੋਵੇਗਾ। ਧੰਨਵਾਦ। ਥੈਂਕ ਯੂ ਪਿਆਰਾ ਸਿੰਘ ਜੀ। ਸੰਜੀਵ ਕੁਮਾਰ ਵੀ ਸਾਡੇ ਨਾਲ ਫੇਸਬੁੱਕ ਦੇ ਉੱਪਰ ਜੁੜ ਗਏ ਨੇ, ਉਹਨਾਂ ਦਾ ਵੀ ਸਵਾਗਤ ਹੈ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਲਹੋਤਰਾ ਜੀ, ਕੀ ਲੱਗਦਾ ਵਾ ਡਿਸਾਈਡਿੰਗ ਫੈਕਟਰ, ਕਰੂਸ਼ਲ ਫੈਕਟਰ ਕੀ ਹੋਊਗਾ, ਫੈਸਲਾ ਕੌਣ ਕਰ ਕੀ ਹੋਊਗਾ? ਜੀ ਕਿ ਅੱਜ ਕੱਲ ਦੀ ਜਿਹੜੀ ਜਨਰੇਸ਼ਨ ਹੈ ਨਾ, ਉਹ ਪੁਰਾਣੀਆਂ ਵੋਟਾਂ ਦੀ ਗੱਲ ਨਹੀਂ ਰਹੀ, ਹੁਣ ਜਿਹੜੇ ਜਿਹੜੀ ਜਨਰੇਸ਼ਨ ਹੈ ਨਾ ਜੀ, ਉਹ ਪੜ੍ਹੀ ਲਿਖੀ ਉੱਤੇ ਆ ਰਹੀ ਹੈ ਜੀ ਜੀ। ਹੁਣ ਜਿਹੜਾ ਹੈ ਨਾ ਜੀ, ਵੋਟਰ ਬਹੁਤ ਸਿਆਣਾ ਹੋ ਗਿਆ ਜੀ, ਉਹ ਸਾਰਾ ਕੁਝ ਵੇਖਦਾ ਕਿ ਅਸੀਂ ਆਪਣੇ ਬੱਚੇ ਵੀ ਪਾਲਣੇ ਔਰ ਬੱਚੇ ਬਚਾਉਣੇ ਵੀ ਹੈ, ਔਰ ਪਲੱਸ ਆਪਣਾ ਘਰ ਦਾ ਖਰਚਾ ਵੀ ਚਲਾਉਣਾ, ਤੇ ਉਹ ਬੜਾ ਸੋਚ ਸਮਝ ਕੇ, ਜਿਹੜੇ ਪੜ੍ਹੇ ਲਿਖੇ ਬੰਦੇ ਹੈ ਨਾ, ਬੜਾ ਸੋਚ ਸਮਝ ਕੇ ਵੋਟ ਪਾਉਣਾ ਚਾਹੁੰਦੇ ਨੇ। ਠੀਕ ਹੈ ਜੀ। ਰਹੀ ਗਈ ਗੱਲ ਜਾਤ ਪਾਤ ਦੀ, ਉਹ ਥੋੜਾ ਪਰਸੈਂਟੇਜ ਹੈਗਾ ਕਿ ਜਾਤ ਪਾਤ ਵੱਲ ਜਾ ਸਕਦਾ ਕੰਮ, ਜਿਸ ਤਰ੍ਹਾਂ ਕਿ ਚੰਨੀ ਸਾਹਿਬ ਨੂੰ ਵੀ 32% ਵੋਟਾਂ ਚ ਕੋਈ ਚੰਨੀ ਸਾਹਿਬ ਨੂੰ ਮਿਲ ਜਾਣਗੀਆਂ, ਕੋਈ ਅਕਾਲੀ ਦਲ ਉਧਰ ਉਹਨਾਂ ਨਾਲ ਟ੍ਰਾਂਸਫਰ ਹੋ ਜਾਏਗੀ ਵੋਟ, ਉਹ ਡਿਵਾਈਡ ਹੋ ਜਾਣੀ ਹੈ ਵੋਟ। ਓਕੇ, ਰਹਿ ਗਈ ਗੱਲ ਕਿ ਹੁਣ ਹੁਣ ਪੋਜੀਸ਼ਨ ਅੱਗੇ ਕੌਣ ਆਏਗਾ? ਹਾਲੇ ਤੱਕ ਤੇ ਇਹ ਜਾਪਦਾ ਸੀਗਾ, ਪਹਿਲਾਂ ਜਦ ਤੱਕ ਸਿੱਧੂ ਸਾਹਿਬ ਦਾ ਇਹ ਸਭ ਕੁਝ ਚੱਕਰ ਨਹੀਂ ਚੱਲਿਆ ਸੀ ਕਿ ਸੋਚਦਾ ਸੀ ਕਿ ਕਾਂਗਰਸ ਦੀ ਫਾਈਟ ਇਹਨਾਂ ਨਾਲ ਹੋ ਜਾਏਗੀ ਜੀ, ਪਰ ਹੁਣ ਮੈਨੂੰ ਜਾਪਦਾ ਹੈ ਕਿ ਫਾਈਟ ਇੱਕ ਤਰਫਾ ਅੱਗੇ ਆਏਗੀ, ਮੈਨੂੰ ਜੋ ਲੱਗਦਾ ਪਿਆ। ਥੈਂਕ ਯੂ ਜੀ। ਓਕੇ, ਥੈਂਕ ਯੂ ਮਲਹੋਤਰਾ ਜੀ। ਮਿਸਕੀ ਗੁਪਤਾ ਨੇ ਕਿਹਾ ਵਾ ਕਿ ਉਹਨਾਂ ਦੀ
उन्हां वल्लों गुजारिश है कि चोणां तक इह शो रोज़ करता जाए। मिसकी गुप्ता जी, वैसे तो 5 दिन हफ्ते च हुंदा ही आ, सिर्फ वीकेंड ते नहीं हुंदा, सो इस करके तुसीं 5 दिन तो एटलीस्ट वेख्या करो। कुछ लोग कॉल करने की कोशिश कर रहे हैं मेरे फेसबुक पेज के उपर, कॉल इस वे नहीं हो सकती क्योंकि मैं शो दे विच हां। अविंदर होठी भी साढ़े जुड़े ने, गुलिंदर गिल कह रहे हैं डिसाइडिंग फैक्टर जिहड़ा वा बदल दी तांग जिहड़ी आ उह होऊगा, चेंज वास्ते लोग वोटां पाउणगे। करन हुंडल मलसिया कह रहे हैं विचारधारा दा तां लंबा चौड़ा कोई असर है ही नहीं पंजाबियों ते, परंतु ज़्यादातर लोग आपसी धड़ेबंदी करके वोट पाउंदे ने। कांग्रेस सत्ता का विरोध चल रही है, चन्नी ते सिद्धू साहब की लड़ी भी जाति दे लड़ाई भी जाति ते आधारित है, लड़ी या लड़ाई मेरे ख्याल लड़ाई कहना चाहते हैं शायद। गुरिंदर सिंह कह रहे हैं कि इस बार कोई जात पात का कोई धार्मिक व्यक्ति कोई वोटां का बदल नहीं पवेगा, इस बार बुद्धि ते विवेक नाल बदल होवेगा, ये उन्हों का कॉमेंट है। विल टेक द नेक्स्ट कॉल। हैलो हैलो, हाँ जी हाँ जी, भाई साहब ऑन एयर जे तुसी। मेहरबानी। ਤੇ ਬਾਕੀ ਗੱਲ ਇਹ ਆ ਵੀ ਅੱਜ ਕੱਲ ਜਿਹੜਾ ਮਾਹੌਲ ਚੱਲ ਰਿਹਾ ਮੈਨੂੰ ਲੱਗਦਾ ਨੀ, ਨਾ ਤਾਂ ਅੱਜ ਜਿਹਦਾ ਸੰਤ ਸਮਾਜ ਨੇ ਕੀਤਾ, ਸੰਤ ਸਮਾਜ ਸਾਰਿਆਂ ਦਾ ਸਾਂਝਾ ਹੈ, ਅੱਗੇ ਕੱਲੇ ਅਕਾਲੀ ਦਲ ਦਾ। ਇਹ ਧੁੰਮੇ ਨੇ ਬਹੁਤ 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 ਵੱਡੀ ਬੱਜਰ ਕੁਰੈਤ ਕੀਤੀ ਹੈ ਕਿ ਮਤਲਬ ਇਹ ਉਹਨਾਂ ਨੂੰ ਏਦਾਂ ਨੀ ਕਰਨਾ ਚਾਹੀਦਾ, ਜਿਹੜੇ ਜਿਹੜੇ ਪੋਲੀਟੀਕਲ ਦਾਇਰਿਆਂ ਦੇ ਨਾਲ ਅਟੈਚ ਨੀ ਹੋਣਾ ਚਾਹੀਦਾ। ਚਲੋ ਉਹ ਇੱਕ ਵੱਖਰੀ ਗੱਲ ਹੈ, ਬਾਕੀ ਇਹ ਹੈ ਵੀ ਅੱਜ ਕੱਲ ਪਤਾ ਤਾਂ ਲੱਗ ਨੀ ਰਿਹਾ, ਪਰ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਨਾ ਉਹ ਅੱਗੇ ਜਾ ਰਹੀ ਹੈ, ਕਿਉਂਕਿ ਜਾਂ ਸੰਤ ਸਮਾਜ ਮੋਰਚੇ ਨੂੰ ਲੋਕੀ ਵੋਟਾਂ ਪਾਉਣਗੇ, ਅਕਾਲੀਆਂ ਨੂੰ ਤੇ ਕਾਂਗਰਸ ਨੂੰ ਦਰਕਾਰ ਰਹੇ ਨੇ। ਓਕੇ, ਬਾਕੀ ਦੇਖੋ ਅੱਗੇ ਜੋ ਉੱਪਰ ਵਾਲੇ ਦੀ ਮਿਹਰਬਾਨੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਥੈਂਕ ਯੂ ਥੈਂਕ ਯੂ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ ਹੈਲੋ, ਭਾਈ ਸਾਹਿਬ ਔਨ ਏਅਰ ਜੇ ਤੁਸੀਂ। ਹੈਲੋ ਹਾਂਜੀ ਹਾਂਜੀ, ਔਨ ਏਅਰ ਜੇ ਤੁਸੀਂ। ਹਾਂਜੀ, ਮੈਂ ਮਰ ਜਾਣਾ ਗੁਰਮੀਤ ਸਿੰਘ ਬੋਲਦਾ ਜੀ, ਕੈਲਗਰੀ ਤੋਂ। ਕੈਲਗਰੀ ਤੋਂ ਗੁਰਮੀਤ ਸਿੰਘ। ਹਾਂਜੀ, ਪਹਿਲੋਂ ਕੀ ਦੱਸਿਆ ਤੁਸੀਂ ਗੁਰਮੀਤ ਸਿੰਘ ਤੋਂ ਪਹਿਲੋਂ? ਮਰ ਜਾਣਾ ਗੁਰਮੀਤ ਸਿੰਘ ਜੀ। ਮਰ ਜਾਣਾ, ਇਹ ਤੁਹਾਡਾ ਤੁਸੀਂ ਕੋਈ ਪੈਨ ਨੇਮ ਹੈ ਜਾਂ ਕਿਸ ਤਰ੍ਹਾਂ? ख्याल क्यों आया भला भी गुरमीत सिंह जी की बेईमानी नूं वोट पैणी, सब तो ज्यादा वध बेईमान नूं वोट पै जूगी, जित जूगा। ਹਾਂਜੀ, ਇਹੋ ਕੁਛ ਹੀ ਹੋ ਰਿਹਾ ਜੀ ਹਿੰਦੁਸਤਾਨ ਦੇ ਵਿੱਚ, ਕੀ ਹੋ ਰਿਹਾ ਦੇਖੋ ਤੁਸੀਂ, ਪੰਜਾਬ ਵਿੱਚ ਕੀ ਹੋ ਰਿਹਾ। ਓਕੇ, ਸੱਚਾਈ ਨੂੰ ਫਾਂਸੀ ਲੱਗ ਰਹੀ ਜੀ। ਕਾਫੀ ਨਿਰਾਸ਼ ਲੱਗਦੇ ਤੁਸੀਂ ਪੰਜਾਬ ਤੋਂ, ਕਿੰਨੀ ਦੇਰ ਹੋਈ ਉੱਥੋਂ ਆਇਆ ਨੂੰ ਗੁਰਮੀਤ ਸਿੰਘ ਜੀ? ਮੈਨੂੰ ਹੋ ਗਏ 22 ਸਾਲ। ਤੇ ਜਾਂਦੇ ਰਹਿੰਦੇ ਜੇ ਕਿ ਗਏ ਨੀ ਕਦੀ? ਇੱਕ ਦੋ ਵਾਰ ਗਿਆ ਜੀ, ਜਾਣ ਨੂੰ ਜੀ ਨਹੀਂ ਕਰਦਾ। ਜਾਣ ਨੂੰ ਜੀ ਮਾੜੇ ਆ ਨਾ। ਓਕੇ ਓਕੇ, मेहरबानी, थैंक यू गुरमीत सिंह जी, मेहरबानी, सत श्री अकाल। जस्सी कुलार और परमिंदर सिंह गरेवाल और बलवंत सिंह बंत भी जुड़े ने। परमिंदर सिंह गरेवाल कह रहे हैं पंजाबी दे दिमाग वरत के चंगे उम्मीदवारों नूं अगे लियाउणा लियाउण ना कि थोड़े लालच विच पंजाब नूं धोखा करन। ये हुंदा रहा जी धोखा, तुहानूं पता ही आ कि शराब पैसे पूसे नाल वोटां पै जांदियां वा, और असीं आस करदे कि ये नहीं होवेगा। बलवंत सिंह बंत कह रहे हैं पंजाब ते पंजाब दी जवानी नवीं उडारी ਭਰਨ ਲਈ ਸਵੇਰ ਦੀ ਉਡੀਕ ਵਿੱਚ ਪਰ ਤੋਲ ਰਹੀ ਹੈ। ਬਹੁਤ ਅਫਸੋਸ ਦੀ ਗੱਲ ਹੈ ਕਿ ਇਹ ਹੋ ਰਿਹਾ ਵਾ। ਆਪਣਾ ਘਰ ਬਾਰ ਕਿਸੇ ਨੂੰ ਵੀ ਛੱਡਣਾ ਚੰਗਾ ਨਹੀਂ ਲੱਗਦਾ, ਓਬਵੀਅਸਲੀ ਉੱਥੇ ਮਜਬੂਰੀਆਂ ਵਾ ਜਿਹਦੇ ਕਰਕੇ ਲੋਕ ਬਾਹਰ ਆਉਣਾ ਚਾਹੁੰਦੇ ਆ। ਨਿੰਮਾ ਸੋਹਲ ਕਹਿ ਰਹੇ ਨੇ ਕਿ ਸ਼ਰਾਬ ਦੀਆਂ ਬੋਤਲਾਂ 1,000-2,000 ਰੁਪਏ ਦੇ ਵਿੱਚ ਵੋਟਾਂ ਵਿਕ ਜਾਂਦੀਆਂ ਵਾ, ਸੋ ਐਰਕੀ ਵੀ ਸ਼ਾਇਦ ਇਹੋ ਹੀ ਹੋਊਗਾ, ਇਹ ਉਹਨਾਂ ਦਾ ਕਹਿਣ ਦਾ ਖਿਆਲ ਆ।
सतनाम सिंह धामी कह रहे हैं लोग रवायती पार्टियां की कारगुजारी तो थक चुके ने, खास करके नौजवान वोटर बदल नू तरजीह देंगे। पर बदल किहदे वास्ते, क्योंकि जिन्होंने वो लियाना चाहते हैं उन्होंने कैंडीडेट भी बाकी पार्टियां जो बहुते आए हैं, एटलीस्ट वन थर्ड कई अद्धे कैंडीडेट दूजिया पार्टियां आए हुए हैं। सो आप बदल तो चाहते हैं कि बदल मुख्यमंत्री दी बदल चाहते हैं असी, या असी किसी एक पर्टिकुलर शख्स के उत्ते बहुत ज़्यादा इतबार कर रहे हैं। ये जरूर सतनाम सिंह धामी जी चंगा लगू है जो कॉल करके अपनी विचार सांझे करो। जरनैल सिंह पौर कह रहे हैं सुखबीर बादल ने कहा कि सरकार बनते समुद्री जहाज चलाने की गल की है, उन्होंने मुताबिक पंजाब तीन छोटे आईलैंड हैं। मैं ये स्टेटमेंट पढ़ी नहीं पौर साहब, ये उन्होंने कितने कहा वा आईलैंड हरीके वगैरह जोड़े आ उ होर मेरे ख्याल पंजाब के आईलैंड तो कोई है नहीं गा, सिर्फ जिते दरियाओं का पानी इकट्ठा हो जाता वा, योजे तो बहुत सारे छोटे छोटे वाटर बॉडीज जड़िया वा वो बनिया वा। मेरे अपने हल्के दे विच भी दो तीन वाटर बॉडीज़ ने और ये वाटर बॉडीज़ कई होर पठानकोट वगैरह दे विच भी जरूर हैं। कुलदीप सिंह पिंड रतनगढ़ अमृतसर तो साडे नाल जुड़े ने, वो कह रहे ने कुछ नहीं होना, पता नहीं कादे बारे कह रहे ने कुछ नहीं होना। मीनवाइल आपां अगली कॉल लैने, देखते हैं अगले साडे कॉलर की सोचते हैं कि फैसला कौन फैक्टर की हो पंजाब चोणां च। जी हैलो, हाँ जी भाई साहब ऑन एयर जे तुसीं। हाँ हाँ कर लो थोड़ा जा फोन दे नजदीक आके थोड़ा उच्ची बोलियो। ओके संधु साहब सत श्री अकाल, तुहानू मैं जेएस गिल बोल रहा कैलगरी तो। गिल साहब सत श्री अकाल। सत श्री अकाल जी महाराज। हाँ जी हाँ जी हाँ जी, संधु साहब तो बोल रहे ने और होर बोली जा। नहीं नहीं मैं ही बोल रहा जी, कमर संधु बोल रहा वहां, दसो की कहना चाहते जे। हाँ की कहना चाहते जे। दसदा जी मैं, मेनू बहुत तजर्बा है पिछलियां वोटां दा कई सालां तों। हाँ जी गिल साहब, जिथों तक मेनू इस बारे आइडिया है कि जेहड़ी ये सांझी गवर्नमेंट बनेगी इस बार ते बाकी शराब भी चलूगा ते पैसा भी चलूगा अंडर हैंड मैथड च। अच्छा, ते बाकी जेहड़े अकाली दल कहंदे कि असीं बड़ियां सड़कां बनातियां ते ओह करता ओह करता, ओह तां जेहड़ा सेंटर चो आया सी अकालियां ने की कीता। हां हां अकालियां ने अपनी अपने अपनी जायदाद बनाई है। हां हां बहुत कुछ बना लिया। दूजा पॉइंट मेरा संत समाज वास्ते है कि संत समाज तो सारे दे सांझे संत हुंदे आ। संत समाज ने कहता असीं अकालियां नूं सपोर्ट करेंगे जी, ये दूजियां पार्टियां संत समाज दे उपर बैड इंप्रेशन लैण गया बहुत बुरा, क्योंकि सारा जिहड़ा सारे दा सांझा हुंदा है। ओके थैंक यू, थैंक यू, ओके थैंक यू गिल साहब, थैंक यू। परमिंदर सिंह खंबा, संदीप अरोड़ा वो कह रहे हैं आम आदमी की पार्टी है इसवरी लियाओ। सतनाम सिंह धामी कह रहे हैं उन्होंने मतलब है भगवंत मान तो। दलजीत संधु कह रहे हैं कि बहुत दुख की गल है कि पंजाब किसी भी पार्टी के एजेंडे ते नहीं है, सिर्फ पंजाब ते कब्जा करन दी मंशा ज़्यादा नज़र आती है सारिया पार्टियां की। ये दलजीत संधु का कॉमेंट है। मिंटू राम कह रहे हैं पंजाबी बदलाव चाहते ने जिहड़ी सिर्फ आम आदमी पार्टी लिया सकती है। मिसकी गुप्ता कह रहे हैं धर्म ते जाति व्यवस्था चोणां विच हावी है, धर्म निरपक्षता की गल करन वाली कांग्रेस जिसने संविधान विच बाद विच शामिल किया, अज उसे ने ही जाखड़ नूं वध वोटां दे बावजूद चन्नी मुख्यमंत्री बनाया गया, इसलिए ही नवजोत सिंह बार बार वैष्णो देवी मंदिर नूं उन्हां नूं जाना पै रहा वा। परमिंदर सिंह गरेवाल कह रहे हैं बाहर तो मजबूर लोगों लई एक बहुत औखा, बाहर तो मजबूर लोगों लई एक बहुत औखा ते स्वै घातक रस्ता है जो पंजाबीयत लई भी बहुत घातक है। परमिंदर सिंह गरेवाल का कमेंट। वी विल टेक द नेक्स्ट कॉल। हेलो सत श्री अकाल जी, मनमोहन सिंह बोल रहा जी कैलगरी तो। हाँ जी हाँ जी भाई साहब स्वागत है। की लगता वा ये चेहरियां दे बेस दे उते वोट पैनी आ नीतियां ते, या तुहानूं पता ही आ शराब पैसा भी चलता रहा वा, या तुहानूं लगता जिहड़े स्टार प्रचारक आ रहे उन्हां तों प्रभावित होकर लोग वोटां पाउणगे, या जिहड़ी विचारधारा प्रति वचनबद्धता वा कुछ लोगों की उहदा उह वी एक फैक्टर होगा। गल ये आ भी हजे वोटां च नौ दिन पए आ। बिल्कुल ठीक है जी, अपने लोग हजे ये मन ही नहीं बना सके कि असीं वोट पाउणी किहनूं आ। अच्छा जी,
ਜਿਹੜਾ ਅਕਾਲੀ ਵੋਟ ਆ ਉਹ ਅਕਾਲੀਆਂ ਨੂੰ ਭੁਗਤੂਗੀ, ਕਾਂਗਰਸੀ ਵੋਟ ਕਾਂਗਰਸ ਨੂੰ ਭੁਗਤੂਗੀ। ਇਸ ਵਾਰੀ ਪੰਜ ਪਾਰਟੀਆਂ ਖੜੀਆਂ ਜੀ, ਜਿਹੜੀ ਨਵੀਂ ਵੋਟ ਆ, ਨਵੀਂ ਵੋਟ ਆ ਉਹਨੇ ਇਫੈਕਟ ਪਾਉਣਾ ਸਾਰਾ, ਪੱਟੀ ਕਿਹੜੀ ਜਿੱਤੂਗੀ। ਮੈਂ ਬਠਿੰਡੇ ਬਿਲੋਂਗ ਕਰਦਾ, ਅੱਛਾ ਜੀ, ਉੱਥੇ ਸਰ ਜੀ ਜਿਹੜੇ ਗੁਰਮੀਤ ਰਾਮ ਰਹੀਮ ਨੂੰ ਆਪਾਂ ਨੇ ਕੀਤਾ ਨਾ, ਇਹਨਾਂ ਨੇ ਬਾਹਰ ਕੱਢਿਆ, ਜਿਹੜੀ ਉਹਦੀ ਵੋਟ ਉੱਥੇ ਬਹੁਤ ਜ਼ਿਆਦਾ, ਸਰਦੂਰਕਾਲ ਬਠਿੰਡਾ ਤਲਵੰਡੀ ਸਾਬੋ ਜਿਹੜੀ ਉਹਦੀ ਹੋਰ ਪਾਸੇ ਆ, ਉਸ ਵੋਟ ਨੇ ਬੜਾ ਇਫੈਕਟ ਪਾਉਣਾ ਜੀ। ਓਕੇ, ਉਹ ਲੋਕ ਦੱਸਦੇ ਨੀ ਹੁੰਦੇ ਕਿਉਂਕਿ ਮੈਂ ਬਹੁਤ ਨੂੰ ਜਾਣਦਾ, ਮੈਂ ਬਠਿੰਡੇ ਨੂੰ ਬਿਲੋਂਗ ਕਰਦਾ, ਉਹ ਲੋਕਾਂ ਨੇ ਚੁੱਪ ਚਪੀਤੇ ਵੋਟ ਪੈਣੀ ਆ ਸਰ ਜੀ। ਕੁਛ ਨੀ ਪਤਾ ਲੱਗਣਾ, ਜਿਹੜੇ ਲੋਕ ਸੋਚਦੇ ਆ ਨਾ ਵੀ ਆਪਣੇ ਆਮ ਆਦਮੀ ਪਾਰਟੀ ਆਜੂ ਜਾਂ ਕਾਂਗਰਸ ਆਜੂ, ਇਹ ਸਰ ਜੀ ਕੁਛ ਨੀ ਪਤਾ ਕੀ। ਓਕੇ, ਲੋਕਾਂ ਨੇ ਅਖੀਰ ਨੇ ਦਿਨ ਤੱਕ ਸੋਚਣਾ ਅਸੀਂ ਵੋਟ ਕਿਹਨੂੰ ਪਾਈਏ। ਓਕੇ, ਥੈਂਕ ਯੂ ਭਾਈ ਸਾਹਿਬ, ਥੈਂਕ ਯੂ ਸਰ ਜੀ। ਮਿਹਰਬਾਨੀ ਜੀ, ਮਿਹਰਬਾਨੀ, ਬਹੁਤ ਚੰਗਾ ਲੱਗਾ ਤੁਸੀਂ ਜੁੜੇ, ਆਪਣੇ ਵਿਚਾਰ ਦਿੱਤੇ, ਸਤਿ ਸ਼੍ਰੀ ਅਕਾਲ, ਥੈਂਕ ਯੂ। ਬਠਿੰਡੇ ਤੋਂ ਪਿੱਛੋਂ, ਉਹਨਾਂ ਦਾ ਪਿਛੋਕੜ ਬਠਿੰਡੇ ਤੋਂ ਆ, ਅਤੇ ਉਹਨਾਂ ਨੇ ਦੱਸਿਆ ਵੀ ਉਸ ਇਲਾਕੇ ਦੇ ਵਿੱਚ ਕੀ ਹਾਲਤ ਆ, ਔਰ ਉਹਨਾਂ ਨੇ ਕੁਝ ਆਪਣੇ ਐਕਸਪੀਰੀਅੰਸ ਵੀ ਸ਼ੇਅਰ ਕੀਤੇ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ ਭਾਈ ਸਾਹਿਬ, ਔਨ ਏਅਰ ਜੇ ਤੁਸੀਂ। ਹਾਂਜੀ, ਮੈਂ ਨਵਦੀਪ ਸਿੰਘ ਗੱਲ ਕਰ ਰਿਹਾ ਓਨਟਾਰੀਓ ਤੋਂ। ਹਾਂਜੀ ਨਵਦੀਪ ਜੀ, ਓਨਟਾਰੀਓ ਤੋਂ ਕਿਹੜੀ ਜਗ੍ਹਾ ਤੋਂ? ਓਨਟਾਰੀਓ ਤੇ ਸਟੇਟ ਹੈ ਪੂਰੀ। ਵੁੱਡਸਟਾਕ ਤੋਂ। ਵੁੱਡਸਟਾਕ, ਓਕੇ, ਦੱਸੋ ਕੀ ਕਹਿਣਾ ਚਾਹੁੰਦੇ ਜੱਜ ਦੇ ਮਸਲੇ ਤੇ? ਮੈਂ ਇਹੀ ਵੇਖ ਰਿਹਾ, ਵੇਖੋ ਬੇਲ ਮਿਲੀ ਆ ਆਪਣਾ ਜਿਹੜਾ ਹੈਗਾ ਸੀ ਮਨਿਸਟਰ ਯੂਪੀ ਦੇ ਵਿੱਚ ਲਖਬੀਰਪੁਰ ਖੀਰੀ। ਹਾਂ, ਤੇ ਵੇਖੋ ਇੱਕ ਥੋੜੇ ਦਿਨ ਪਹਿਲਾਂ ਜਵਾਬ ਦਿੱਤੀ ਆ ਆਪਣਾ ਜਿਹੜਾ ਰਾਮ ਰਹੀਮ ਸੀਗਾ। ਹਾਂਜੀ ਹਾਂਜੀ, ਤੇ ਕਿਹਦੀ ਸੋਚਣ ਵਾਲੀ ਗੱਲ ਆ ਕਿ ਬੀਜੇਪੀ ਜਿਹੜੀ ਆ ਕਿਹਦੀ ਗੰਦੀ ਰਾਜਨੀਤੀ ਖੇਡ ਰਹੀ ਆ। ਮੈਨੂੰ ਤਾਂ ਲੱਗ ਰਿਹਾ ਕਿ ਉੱਥੇ ਲੋਕਤੰਤਰ ਹੈ ਹੀ ਨਹੀਂ। ਥੋੜ੍ਹੇ ਜਿਹਾ ਤੁਸੀਂ ਬੋਲਦੇ ਬੋਲਦੇ ਹਿੱਲ ਰਹੇ ਜੇ, ਮੇਰੇ ਖਿਆਲ ਫੋਨ ਦੇ ਨਜ਼ਦੀਕ ਆ ਕੇ ਥੋੜ੍ਹੀ ਆਵਾਜ਼ ਵਿੱਚ ਮੱਧਮ ਹੋ ਜਾਂਦੀ ਹੈ। ਤੁਸੀਂ ਕਹਿ ਰਹੇ ਜੇ ਡੈਮੋਕ੍ਰੇਸੀ ਨਜ਼ਰ ਨਹੀਂ ਆ ਰਹੀ ਜੀ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਮੈਂ ਇਹੀ ਕਹਿ ਰਿਹਾ ਕਿ ਕਿਤੇ ਲੱਗ ਨਹੀਂ ਰਿਹਾ। ਓਕੇ, ਕਿ ਇਹ ਲੋਕਤੰਤਰ ਆ, ਏਦਾਂ ਲੱਗ ਰਿਹਾ ਕਿ ਜੋ ਬੀਜੇਪੀ ਨੂੰ ਦਿਲ ਕਰ ਰਿਹਾ ਉਹੀ ਕਰ ਰਹੀ ਹੈ। ਓਕੇ, ਸੋ ਬੀਜੇਪੀ ਆਪਣੀ ਮਨ ਮਰਜ਼ੀ ਕਰ ਰਹੀ ਆ, ਸਹੀ ਲੋਕਤੰਤਰ ਨਜ਼ਰ ਨਹੀਂ ਆ ਰਿਹਾ। ਥੈਂਕ ਯੂ। ਹਾਂਜੀ, ਤੇ ਜਿਹੜੀ ਲਾ ਜਿਹੜੀ ਕਾਨੂੰਨ ਪ੍ਰਣਾਲੀ ਆ ਉਹ ਵੀ ਬੀਜੇਪੀ ਦੇ ਹੱਥਾਂ ਵਿੱਚ ਆ। ਕਾਨੂੰਨ ਪ੍ਰਣਾਲੀ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ, ਸੋ ਆਪਣੀ ਮਨ ਮਰਜ਼ੀ ਕਰ ਰਹੇ ਹੋ। ਮਿਹਰਬਾਨੀ, ਥੈਂਕ ਯੂ। ਗੁਰਦੇਵ ਭੋਲਾ ਵੀ ਸਾਡੇ ਨਾਲ ਜੁੜ ਗਏ ਨੇ, ਪ੍ਰਗਟ ਸਿੰਘ ਬਲ ਵੀ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ, ਬਲਜੀਤ ਧਾਲੀਵਾਲ ਕਹਿ ਰਹੇ ਨੇ, ਜੇ ਲੈ ਕੇ ਆਉਣਾ ਵਾ ਇਨਕਲਾਬ ਤਾਂ ਵੋਟਾਂ ਬਦਲੇ ਨਾ ਲਿਓ ਸ਼ਰਾਬ, ਇਹ ਭਾਈ ਸਾਹਿਬ ਦਾ ਵਿਚਾਰ ਆ। ਬਲਵੰਤ ਸਿੰਘ ਬੰਦ ਕਹਿ ਰਹੇ ਨੇ, ਮੇਰੇ ਵਿਚਾਰ ਦਾ ਤੁਸੀਂ ਹੋਰ ਮਤਲਬ ਸਮਝ ਗਏ ਮੇਰੇ ਕਹਿਣ ਤੋਂ, ਭਾਵ ਲੋਕ ਬਦਲਾਵ ਚਾਹੁੰਦੇ ਹਨ, ਬਾਕੀ ਪੰਜਾਬੀਆਂ ਦਾ ਪਤਾ ਨਹੀਂ ਅਖੀਰ ਦੇ ਕਿੱਧਰ ਭੁਗਤ ਜਾਣ। ਬਲਵੰਤ ਸਿੰਘ ਬੰਦ ਦਾ ਕਲੈਰੀਫਿਕੇਸ਼ਨ ਆ। ਰਵਿੰਦਰਜੀਤ ਸਿੰਘ ਪੰਧੇਰ ਵੀ ਹੁਣੇ ਸਾਡੇ ਨਾਲ ਜੁੜੇ ਨੇ, ਔਰ ਮਿਸਕੀ ਗੁਪਤਾ ਕਹਿ ਰਹੇ ਨੇ ਕਿ ਸ਼ਰਾਬ ਵੰਡਣ ਦਾ ਨਵਾਂ ਢੰਗ ਕੱਢ ਲਿਆ ਅਤੇ ਮਹਿੰਗਾ ਵੀ ਹੈ ਅਤੇ ਗਰੀਬ ਲਈ ਸੀ, ਇਸ ਵਾਰ ਤਾਂ ਅਮੀਰ ਵੀ ਗਿਫਟ ਵਿੱਚ ਆ ਗਏ, ਕ੍ਰਿਫਟ ਵਿੱਚ ਆ ਗਏ ਅਤੇ ਮਹਿੰਗੀ ਸ਼ਰਾਬ ਵੰਡੀ ਜਾ ਰਹੀ ਹੈ। ਕੀ ਮਿਸਕੀ ਗੁਪਤਾ ਜੀ, ਇਹ ਸ਼ੁਰੂ ਹੋ ਵੀ ਗਿਆ ਵਾ ਕੰਮ? ਹਾਲੇ ਤਾਂ 9 ਦਿਨ ਆ, ਇਹ ਕਿੰਨਾ ਕੁ ਪੈਸਾ ਇਹਨਾਂ ਲੋਕਾਂ ਦੇ ਕੋਲ ਜਿਹੜੇ ਕਈ ਦੇ ਖੈਰ ਸ਼ਰਾਬ ਦੇ ਠੇਕੇਦਾਰੀ ਆ, ਸੋ ਉਹਨਾਂ ਵਾਸਤੇ ਤਾਂ ਕੋਈ ਬਹੁਤੀ ਦਿੱਕਤ ਵੀ ਨਹੀਂ ਗੀ। ਦਵਿੰਦਰ ਲੋਪੋਂ ਵੀ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ, ਫੇਸਬੁੱਕ 'ਤੇ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਸਵਾਗਤ ਹੈ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ, ਹਾਂਜੀ ਭਾਈ ਸਾਹਿਬ, ਔਨ ਏਅਰ ਜੇ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰੀਕ ਸਿੰਘ ਬੋਲਦਾ ਜੀ, ਇੱਥੇ ਸ਼ਾਹਤਲ ਤੋਂ। ਹਾਂਜੀ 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 ਹਾਂਜੀ, ਅਮਰੀਕ ਸਿੰਘ ਜੀ ਅੱਗੇ ਵੀ ਕਾਲ ਕਰਦੇ ਤੁਸੀਂ ਜੀ। ਹਾਂਜੀ, ਇਹ ਸੰਧੂ ਸਾਹਿਬ ਇੱਦਾਂ ਹੈ ਨਾ ਵੀ ਹੁਣ ਪੰਜਾਬ ਦੇ ਹਾਲਾਤ ਤਾਂ ਲੱਗਦਾ ਵੀ ਅੱਗੇ ਨਾ ਵੀ ਮਾੜੇ ਆਉਣਗੇ। ਓਕੇ, ਕਿਉਂ ਕੋਈ ਵੀ ਸਾਫ਼ ਸੁਥਰਾ ਬੰਦਾ ਨਾਲ ਆ ਹੀ ਨਹੀਂ ਰਿਹਾ, ਤੇ ਸਾਰੀਆਂ ਪਾਰਟੀਆਂ ਦੇ ਵਿੱਚ ਹੁਣ ਆਮ ਪਾਰਟੀ ਦੀ ਆ ਸੀ ਉਹਦੇ ਚ ਵੀ ਅੱਧੋ ਵੱਧ ਤਾਂ ਜਿੰਨੇ ਵੀ ਸਾਰੇ ਲਟੇਰੇ ਨੇ ਨਾ ਜੀ, ਇਹ ਸਾਰੇ ਪਾਰਟੀਆਂ ਦੇ ਦਿੱਲੀ ਦੇ ਲਟੇਰੇ ਆ। ਦਿੱਲੀ ਨੂੰ ਹੀ ਲੁੱਟ ਕੇ, ਪੰਜਾਬ ਨੂੰ ਲੁੱਟ ਕੇ ਦਿੱਲੀ ਲੈ ਕੇ ਜਾਣਾ, ਕੋਈ ਚੰਗਾ ਬੰਦਾ ਤਾਂ ਪੰਜਾਬ ਦੀ ਕਿਸਮਤ ਇੱਦਾਂ ਦੀ ਮਾੜੀ ਆ ਵੀ ਸਾਰੇ ਲਟੇਰੇ ਇਹਨੂੰ ਲੁੱਟਣ ਲੱਗੇ ਆ। ਕੈਪਟਨ ਹੋਵੇ, ਬਾਦਲ ਹੋਣ, ਦੇਖੋ ਤੁਸੀਂ ਕਿੰਨਾ ਲੁੱਟ ਮਚੀ ਆ ਸਾਰੇ ਪਾਸੇ ਜੀ। ਤੇ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਕੋਈ ਸਾਫ਼ ਸੁਥਰਾ ਬੰਦਾ, ਹੁਣ ਦੇਖੋ ਉਹ ਸਿੱਧੂ ਚੰਗਾ ਬੰਦਾ ਸੀ, ਉਹਨੂੰ ਸਾਰੇ ਢਾਉਣ ਤੇ ਲੱਗੇ ਆ। ਸਾਫ਼ ਸੁਥਰਾ ਬੰਦਾ ਨੀ ਆਉਣੇ ਨੀ ਦੇਣਾ ਹੈਗਾ ਮੋਹਰੇ, ਤਾਂ ਹੁਣ ਪੰਜਾਬ ਦੇ ਹਾਲਾਤ ਕਿੱਦਾਂ ਸੁਧਰ ਜਾਣਗੇ।
ਇਹਦਾ ਲੱਗਦਾ ਵੀ ਅੱਗੇ ਨਾ ਵੀ ਹਾਲਤ ਮੰਦੀ ਆਊਗੀ ਜੇ, ਮੈਨੂੰ ਤਾਂ ਇੱਦਾਂ ਲੱਗਦਾ ਸਰ। ਕੀ ਲੱਗਦਾ ਵਾ ਵੋਟਾਂ ਵੇਲੇ ਕਿਹਦੇ ਆਧਾਰ 'ਤੇ ਪੈਣਗੀਆਂ, ਨੀਤੀਆਂ ਦੇ ਆਧਾਰ 'ਤੇ ਜਾਂ ਫਿਰ ਚਿਹਰਿਆਂ ਦੇ ਆਧਾਰ 'ਤੇ ਜਾਂ ਫਿਰ ਕੀ ਸ਼ਰਾਬ ਪੈਸਾ ਚੱਲੂਗਾ? ਨਹੀਂ ਸ਼ਰਾਬ ਪੈਸਾ ਨਹੀਂ, ਇਹ ਲੱਗਦਾ ਹੈ ਇੱਦਾਂ ਕੁਛ ਬਕਾਊ ਲੋਕ ਹੋਣ 'ਤੇ, ਪਰ ਐਤਕੀ ਲੋਕ ਸੁਚੇਤ ਆ, ਪਰ ਬਕਾਊ ਤਾਂ ਨਹੀਂ ਹੋਣਗੇ, ਪਰ ਵੋਟਾਂ ਵੰਡੀਆਂ ਜਾਣੀਆਂ ਨਾ ਹੁਣ, ਇਹ ਪਤਾ ਨਹੀਂ ਲੱਗਦਾ ਵੀ ਹੁਣ ਜੇ ਪੰਜਾਬ ਵਾਲੇ ਜੇ ਸਰਕਾਰ ਆਪਣੇ ਜੇ ਕਿਸਾਨ ਜਿਹੜੇ ਸੀ ਜੇ ਅਗਰ ਉਹ ਪਹਿਲਾਂ ਉੱਠ ਕਰਦੇ ਪੰਜਾਬੀ ਆਪਣੇ ਆਪਣੀ ਬਣਾ ਲੈਂਦੇ ਪਾਰਟੀ, ਤਾਂ ਲੋਕਾਂ ਨੇ ਉਹਨਾਂ ਨੂੰ ਵੱਧ ਅਧਾਰਾ ਦੇਣਾ ਸੀ ਉਹਨਾਂ ਵਿਚਾਰਿਆਂ 'ਤੇ, ਹਾਲੇ ਤਾਈਂ ਉਹ ਆਪਣਾ ਹੋਇਆ ਹੀ ਨਹੀਂ ਕੁਛ ਵੀ ਹੋਇਆ, ਇਸ ਕਰਕੇ ਫਿਰ ਲੱਗਦਾ ਨਹੀਂ ਹੈ ਕੁਛ ਵੀ ਪੰਜਾਬ ਦੇ ਵਿੱਚ ਕੋਈ ਸਿੱਧਰ ਨਾਲ ਨਹੀਂ ਹੈ। ਥੈਂਕ ਯੂ ਤੁਸੀਂ ਉਹ ਦੇਖੋ। ਹਾਂਜੀ ਇੱਕ ਮਿੰਟ ਜੀ, ਜਦੋਂ ਦੇਖੋ ਤੁਸੀਂ ਕਾਂਗਰਸ ਦੇ ਵਿੱਚ ਪ੍ਰਗਟ ਔਰ ਸਿੱਧੂ ਦੇ ਬਿਨਾਂ ਕੋਈ ਬੰਦਾ ਹੈ ਨਹੀਂ, ਉਹ ਹੀ ਚੋਰ ਫਿਰ ਆ ਗਏ ਤੇ ਉਹ ਆ ਜਾਣ ਕਿਤੇ, ਉਹ ਲੁਟੇਰੇ ਆ ਸਾਰੇ ਲੁੱਟਣ ਤੇ ਤੁਰੇ ਆ, ਇਸ ਕਰਕੇ ਪੰਜਾਬ ਦੇ ਲੱਗਦਾ ਵੀ ਹਾਲਾਤ ਅੱਗੇ ਨਾ ਵੀ ਮਾੜੇ ਹੋਣਗੇ। ਮਿਹਰਬਾਨੀ, ਮੋਦੀ ਆ ਗਿਆ ਤੇ ਤੁਸੀਂ ਮੋਦੀ ਆ ਗਿਆ ਤੇ ਅੱਗੇ ਨਾ ਵੀ ਹਾਲਤ ਮਾੜੇ ਹੋ ਜਾਊਗੇ ਜੀ, ਤੁਸੀਂ ਦੇਖੋ ਕੀ ਕੁਛ ਹੋ ਰਿਹਾ ਜੀ ਉੱਥੇ। ਥੈਂਕ ਯੂ ਪੰਜਾਬ ਦੇ ਹਾਲਾਤ ਹੋਰ ਵੀ ਮਾੜੇ ਹੋ ਸਕਦੇ ਆ, ਔਰ ਕਿਸਾਨਾਂ ਨੂੰ ਬਹੁਤਾ ਟਾਈਮ ਨਹੀਂ ਮਿਲਿਆ ਜੇ ਬਦਲ ਆ ਸਕਦੀ ਸੀਗੀ ਉਹਨਾਂ ਦੇ ਬੇਸਿਸ ਦੇ ਉੱਤੇ। ਮਨਜੀਤ ਸਿੰਘ ਬਰਾੜ, ਸੰਦੀਪ ਚੀਮਾ ਅਤੇ ਦਵਿੰਦਰ ਕੰਗ ਭੱਟੀ ਵੀ ਜੁੜੇ ਨੇ। ਦਵਿੰਦਰ ਕੰਗ ਭੱਟੀ ਕਹਿ ਰਹੇ ਨੇ ਕਿ ਪੰਜਾਬੀ ਚੇਂਜ ਚਾਹੁੰਦੇ ਨੇ ਅਤੇ ਇਸ ਕਰਕੇ ਉਹ ਸ਼ਾਇਦ ਆਪ ਨੂੰ ਚਾਂਸ ਦੇਣਗੇ। ਮਿਸਕੀ ਗੁਪਤਾ ਕਹਿ ਰਹੇ ਨੇ ਬਹੁਤ ਦਿਨ ਪਹਿਲਾਂ ਸ਼ੁਰੂ ਹੋ ਗਿਆ ਸੀ ਸ਼ਰਾਬ ਦਾ ਵੰਡਣ ਦਾ ਕੰਮ, ਕਰੀਬ 27 ਤਰੀਕ ਨੂੰ ਇਹ ਸ਼ੁਰੂ ਹੋ ਗਿਆ ਸੀ ਉਹਨਾਂ ਦਾ ਖਿਆਲ ਆ। ਸੰਦੀਪ ਚੀਮਾ ਕਹਿ ਰਹੇ ਨੇ ਪੰਜਾਬ ਚਿਹਰਿਆਂ ਦੇ ਉੱਤੇ ਵੋਟ ਕਰਦਾ, ਫੇਸਿਸ ਦੇ ਉੱਤੇ ਵੋਟ ਕਰਦਾ ਵਾ, ਹੈ ਤਾਂ ਬੜਾ ਅਜੀਬੋ ਗਰੀਬ ਪਰ ਇਹ ਹੁੰਦਾ ਇਸੇ ਤਰ੍ਹਾਂ ਹੀ ਹੈ। ਦਵਿੰਦਰ ਕੰਗ ਭੱਟੀ ਕਹਿ ਰਹੇ ਨੇ ਸਾਨੂੰ ਸਿੱਧੂ ਨੂੰ ਚਾਂਸ, ਵੀਰ ਸਿੱਧੂ ਨੂੰ ਚਾਂਸ ਦੇਣਾ ਚਾਹੀਦਾ ਵਾ। ਮਨਜਿੰਦਰ ਗਿੱਲ ਕਹਿ ਰਹੇ ਨੇ ਸਭ ਚੋਰ ਆ, ਭਾਵੇਂ ਸਭ ਚੋਰ ਹੋਣ ਜੀ, ਵੋਟਾਂ ਤਾਂ ਕਿਤੇ ਨਾ ਕਿਤੇ ਪੈਣੀਆਂ ਹੀ ਆ, ਸੋ ਇਹ ਵੇਖਣਾ ਪਊਗਾ ਵੀ ਯਾਰ ਕੀ ਕਿਹਦੇ ਕਿਹੜੇ ਫੈਕਟਰ ਦੇ ਉੱਤੇ ਵੋਟਾਂ ਪੈਣਗੀਆਂ। ਮੈਨੂੰ ਪਤਾ ਵਾ ਕਾਫੀ ਕਾਲਰ ਹੋਲਡ ਕਰ ਰਹੇ ਆ ਪਰ ਮੈਨੂੰ ਇੱਥੇ ਰੁਕਣਾ ਪੈ ਰਿਹਾ ਇੱਕ ਬ੍ਰੇਕ ਵਾਸਤੇ। ਮੈਂ ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰੂੰਗਾ ਸਾਰੀਆਂ ਕਾਲਸ ਲੈਣ ਦੀ, ਔਰ ਅੱਜ ਵਾਲਾ ਮਸਲਾ ਜਿਹੜਾ ਵਾ ਕਿ ਕਿਹੜਾ ਫੈਸਲਾ ਕੁੰਨ ਫੈਕਟਰ ਆ ਵੋਟਾਂ ਦੇ ਵਿੱਚ ਜਾਂ ਹੋਵੇਗਾ ਵੋਟਾਂ ਦੇ ਵਿੱਚ ਅੱਜ ਵਾਲੇ ਮਸਲੇ 'ਤੇ ਕਿ ਫੈਸਲਾ ਕੁੰਨ ਫੈਕਟਰ ਕਿਹੜਾ ਹੋਊਗਾ ਚੋਣਾਂ ਦੇ ਵਿੱਚ। ਬਹੁਤ ਸਾਰੇ ਕਮੈਂਟ ਫੇਸਬੁੱਕ 'ਤੇ ਵੀ ਆਏ ਆ। ਦਲਜੀਤ ਸਿੰਘ ਹੁਣਾਂ ਦਾ ਕਮੈਂਟ ਸੀਗਾ ਕਿ ਜਿਹੜਾ ਗੁਰਮੀਤ ਰਾਮ ਰਹੀਮ ਦਾ ਬਾਹਰ ਆਉਣਾ ਜਿਹੜਾ ਵਾ ਬਹੁਤ ਮੰਦਭਾਗਾ ਵਾ, ਔਰ ਇੰਜ ਲੱਗ ਰਿਹਾ ਵਾ ਵੀ ਪੰਜਾਬ ਨੂੰ ਤਬਾਹ ਕਰਨ ਦੀ ਸਾਜਿਸ਼ ਹੋ ਰਹੀ ਆ। ਮਨਜੀਤ ਸਿੰਘ ਬਰਾੜ ਕਹਿ ਰਹੇ ਨੇ ਕਿ ਮਾਹੌਲ ਉਹ ਹੀ ਬਣ ਗਿਆ ਜੋ ਪਹਿਲਾਂ ਬਣਿਆ ਸੀ, ਔਰ ਉਹਨਾਂ ਕਿਹਾ ਕਿ ਜਿਹੜੇ ਚੋਣ ਮੈਨੀਫੈਸਟੋ ਵਾਲੇ ਤੁਹਾਡੇ ਸਾਰੇ ਪ੍ਰੋਗਰਾਮ ਸੀ ਉਹਨਾਂ ਨੇ ਅਟੈਂਡ ਕੀਤੇ ਸੀ ਔਰ ਉਹਨਾਂ ਨੇ ਮੇਰੇ ਬਾਰੇ ਕੁਝ ਗੱਲ ਕੀਤੀ ਹੈ, ਬਹੁਤ ਮਿਹਰਬਾਨੀ ਜੀ ਮਨਜੀਤ ਸਿੰਘ ਬਰਾੜ ਜੀ। ਗੁਰਦੇਵ ਭੋਲਾ, ਵੀਰ ਸਿੱਧੂ ਔਰ ਦਵਿੰਦਰ ਲੋਪੋਂ, ਇਹਨਾਂ ਦੇ ਤਾਜ਼ੇ ਕਮੈਂਟ ਤੁਸੀਂ ਫੇਸਬੁੱਕ 'ਤੇ ਦੇਖ ਸਕਦੇ ਜੀ। ਇੱਕ ਸੱਜਣ ਇਕਬਾਲ ਸਿੰਘ ਸੈਟਲ ਤੋਂ ਸਾਡੇ ਨਾਲ ਜੁੜੇ ਹੋਏ ਨੇ, ਦੇਖਦੇ ਹਾਂ ਕੀ ਕਹਿੰਦੇ। ਇਕਬਾਲ ਸਿੰਘ ਜੀ ਸਵਾਗਤ ਹੈ ਸ਼ੋਅ ਦੇ ਵਿੱਚ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਮੈਂ ਤਾਂ ਗੱਲ ਕਰਨੀ ਸੀਗੀ ਜੀ। ਹਾਂ ਹਾਂ, ਪੰਜਾਬ ਚ ਵੋਟਾਂ ਆ ਰਹੀਆਂ ਰਾਈ। ਹਾਂ ਹਾਂ, ਦੱਸੋ। ਤੇ ਮੈਂ ਕਹਿਣਾ ਸੀਗਾ ਜੀ ਜਿਹੜੀ ਮਰਜ਼ੀ ਪਾਰਟੀ ਆ ਜਾਏ ਜੀ, ਕਿਉਂਕਿ ਜਿੱਦਾਂ ਅਸੀਂ ਕਹਿ ਰਹੇ ਹਾਂ ਵੀ ਕਾਫੀ ਲੋਕਾਂ ਦੇ ਵਿੱਚ ਚੇਂਜ ਆਈ ਆ ਤੇ ਹੁਣ ਜਿੱਦਾਂ ਸ਼ਰਾਬ ਤੇ ਜਾਂ ਕਰਾਈ ਜਿੱਦਾਂ ਨਹੀਂ ਵਿਕ ਸਕਦੇ, ਬਟ ਫਿਰ ਵੀ ਜੀ ਜਿੱਥੇ ਤੱਕ ਮੈਨੂੰ ਲੱਗਦਾ ਹਲੇ ਵੀ 2-3 ਹੋਰ ਇਲੈਕਸ਼ਨਾਂ ਲੱਗਣਗੀਆਂ ਪੂਰੀ ਫੁੱਲ ਚੇਂਜ ਆਉਣ, 10-15 ਸਾਲ ਲੱਗਣਗੇ ਹਲੇ ਫੁੱਲ ਚੇਂਜ ਆਉਣ ਨੂੰ। ਹਾਂਜੀ ਹਾਂਜੀ, ਕਿਉਂਕਿ ਜਿਹੜੇ ਚਲੋ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਚਲੋ ਜਨਰੇਸ਼ਨ ਹੈਗੀ ਆ ਨਵੀਂ ਆ ਰਾਈਟ, ਪੜ੍ਹੇ ਲਿਖੇ ਹੈਗੇ ਆ, ਉਹ ਤਾਂ ਚਲੋ ਕਰਦੇ ਥੋੜਾ ਜਿਹਾ ਰਾਈਟ ਇਸ ਗੱਲ ਵੱਲ ਨੂੰ ਵੱਧ ਰਹੇ ਆ ਨਾ ਕਿ ਅਸੀਂ ਚੇਂਜ ਮੰਗਦੇ ਹਾਂ, ਅਸੀਂ ਨਹੀਂ ਸ਼ਰਾਬ ਤੇ ਜਾਂ ਪੈਸੇ ਤੇ ਰਾਈਟ ਨਹੀਂ ਜਾਣਾ ਹੈਗਾ, ਬਟ ਫਿਰ ਵੀ ਜੀ ਜਿੱਦਾਂ ਹੁਣ ਕਈ ਏਦਾਂ ਦੇ ਏਰੀਏ ਹੈਗੇ ਆ ਪੰਜਾਬ ਦੇ ਵਿੱਚ, ਏਦਾਂ ਦੇ ਜ਼ਿਲ੍ਹੇ ਹੈਗੇ ਆ ਜਿੱਥੇ ਕਹਿ ਲਓ ਬਈ ਬਹੁਤ ਬੈਕਵਰਡ ਆ ਰਾਈਟ, ਉਹ ਹਲੇ ਵੀ ਗਲੀਆਂ ਨਾਲੀਆਂ ਤੇ ਫਸੇ ਆ ਜੀ, ਉਹਨਾਂ ਦੀ ਸੋਚ ਇਹਨਾਂ ਤੋਂ ਉੱਪਰ ਆਉਂਦੀ ਨੀ। ਸੋ ਹਾਲੇ ਚੇਂਜ ਆਉਣ ਨੂੰ ਟਾਈਮ ਲੱਗੂਗਾ ਔਰ ਲੋਕ ਪੁਰਾਣੀਆਂ ਗਲੀਆਂ ਨਾਲੀਆਂ 'ਚ ਫਸੇ। ਮਿਹਰਬਾਨੀ ਇਕਬਾਲ ਸਿੰਘ ਜੀ, ਥੈਂਕ ਯੂ। ਦਵਿੰਦਰ ਲੋਪੋ ਕਹਿ ਰਹੇ ਨੇ ਜਿਹੜੇ ਲੋਕ ਦੁੱਖ ਸੁੱਖ 'ਚ ਖੜੇ ਆ ਉਹਨਾਂ ਨੂੰ ਵੋਟਾਂ ਪੈਣਗੀਆਂ, ਇਹ ਦਵਿੰਦਰ ਲੋਪੋ ਦਾ ਵਿਚਾਰ ਆ। ਵੀਰ ਸਿੱਧੂ ਕਹਿ ਰਹੇ ਨੇ ਮੁੱਦਿਆਂ ਦੀ ਗੱਲ ਕੋਈ ਨਹੀਂ ਕਰਦਾ, ਸਿਰਫ ਇੱਕ ਦੂਜੇ ਦੀ ਬਦਨਾਮੀ ਕਰਨ ਉੱਤੇ ਸਾਰੇ ਤੁਲੇ ਹੋਏ ਆ। ਗੁਰਦੇਵ ਭੋਲਾ ਕਹਿ ਰਹੇ ਨੇ ਕਿ ਸਿੱਧੂ ਈਗੋ ਜਿਹੜਾ ਵਾ ਉਹਦੇ ਕਰਕੇ ਬੈਕਵਰਡ ਲੈ ਕੇ ਜਾ ਰਹੇ ਆ, ਲੋਕਾਂ ਨੂੰ ਇਹ ਗੱਲ ਪਸੰਦ ਨਹੀਂ, ਇਹ ਉਹਨਾਂ ਦਾ ਵਿਚਾਰ ਹੈ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ
हेलो सत श्रीकाल शेर सिंह जी होगा तू मेरे छते चोन लड़ ला मैं आ कर लू दूजा भी धड़ा धड़ भी जिमे दूजिया लिया है सेलिब्रिटी लिया हम भाजपा जिम्मे है कोई कलाकार ले आ रहा कोई खिडारी ले आ रहा है इधर वाद इन्हों का ध्यान है संत साहब मैं तो ये कहूंगा भी ये जेड़े जेड़े तुसी गल करदे बदलदी दा गल ही कोई नहीं बदलदे जिवे आप च 40-45 जेड़े आए हुए है दूजे चो दूजे पार्टियां चो फिर कांग्रेस भी आई वाला भाजपा फिर बदल के गल करदे है संतू साहब तो ये तो मेरे ख्याल वो एक बिलकुल थोड़ी धर्म वाली गल है पर शेर सिंह जी बदल वास्ते ते फिर बदल वास्ते ते जिहड़ी संयुक्त समाज मोर्चा वा वह नवी पार्टी जरूर है और उन्हां दा इकरारनामे दे विच वी कोई नवीं गल्लां जरूर लिखियां वा पर उन्होंने लेट बहुत शुरू किया और उन्होंने भी बाकी पार्टियां दे बंदे बहुत सारे उम्मीदवार बनाए हैं पर सबका मैं एक थोड़े ना विचार करूंगा कि तुसी ये लियाओगे अपना मंच तो आप पहला करिए भी धर्मवीर गांधी जी का भी और नवजोत सिद्धू की हिमायत करना फिर चन्नी दे भी जाना फिर वो दूजे संयुक्त मोर्चे की वो सही है की लोग सोचते उहदे बारे मैनू पता भी 2017 च संधू साहब जी तुसी सी आम आदमी चो पहला कल्ले उम्मीदवार जिन्हां ने धर्मवीर गांधी ने थोड़ी हिमायत की थी मैनू याद है जी जी मैनू पता चंगे इंसान है चंगे समाज सेवी है उन्होंने रुतबा बहुत उच्चा है जी समाज से भी जी घट भी कोई आप सारे जानते हैं भी की असर पाऊगा एक इस तरह की सियास से कि धर्मवीर गांधी जी सही ने या यह जो होर भी होने नेता बहुत हालांकि मेरे उन्होंने निजी संबंध है काफी शेर सिंह जी इस तरह वा मेरे ख्याल वो धर्मवीर गांधी काफ़ी सियाने आ वो मेरे ख्याल आ ये जिहड़ी सिद्धू वर्सिस चन्नी गेम दे विच नहीं पैना चाहते सिद्धू का क्योंकि एक विजन है उन्होंने हिसाब के नाल उन्होंने पंजाब मॉडल दिता वा सो उसकी हमायत करने वास्ते वो उत्थे गए सी और क्योंकि चरणजीत सिंह चन्नी ने उन्होंने लगता वा कि जिहड़े 4 महीनों के जिहड़ा काम किया वा एक चंगी कोशिश की आ शायद इस करके उत्थे गए और उन्होंने लगता वा कि अजकल जो नैशनल लैवल से राष्ट्रीय पद्धर से जो हो रहा वा उहदे च एक धर्म निरपक्ष पार्टी की लोड़ आ और शायद उन्होंने लगता वा कि कांग्रेस फिर भी बाकी पार्टियों के साथ ना धर्म निरपक्ष है इस करके शायद वो इन्हों की सपोर्ट के गए हैं। हाँ जी शेर सिंह जी हाँ जी ये मतलब वो सही ने लाइन पे यानी काफी टेंशन आ रहे ने बस हाँ भाई नु तुसी सही मनो या गलत मनो मैं तुम्हें एक्सप्लेन किया भी एग्जैक्टली उन्होंने की उन्होंने सोच की है। थैंक यू शेर सिंह जी। मीनवाइल कुलविंदर सिंह मिसकी गुप्ता उन्होंने भी ताज़े कॉमेंट तुम फेसबुक पर वेख सकते मिसकी गुप्ता कह रहे हैं कि यार लीडर जोड़े है अद्धी अधूरी गल क्यों करते हैं और उन्होंने उदाहरण भी दिता वा जिक्र भी की एक दो गलों का उन्होंने किया हो। मैं अगली कॉल ले रहा देखते हैं साढ़े अगले कॉलर की फील करते हैं भी कि फैसला कौन फैक्टर होगा इन्होंने चोड़ों के। हैलो हाँ जी संधु साहब प्यार भरी सत श्रीकाल जी। सत श्रीकाल प्रगट जी की लगता वा चेहरे करके लोग वोटा पाउणगे या होर कोई फैक्टर। मेरा तुहानू सवाल है भी तुही भी कहा भी सिद्धू की बोल बाली मैं नहीं चंगी तुही एडे वधिया इंसान नहीं वो मैं उन्होंने मैं एनालिसिस कर रहा सीगा कि जो तुसी एक इस तरह ना जी जो इस तरह होंगे वा कि जिहड़ियां पार्टियां वा वो अपने आप नूं सुप्रीम मानदियां वा और जे तुसी उन्हां नाल सहमत नहीं गए जे तुहाडी असहमति आ उन्हां दी पॉलिसीज़ दे नाल या उन्हां दी कारगुजारी दे उपर तो वह फिर तुहानूं बर्दाश्त नहीं करदियां।
ਸੋ ਇਹੋ ਹੀ ਵੇਖਿਆ ਵਾ ਤੁਸੀਂ ਨਿਆਣੇ ਨੂੰ ਲਾਰਾ ਲਾ ਦਈਏ ਤੇ ਉਹਨੂੰ ਆਖੀਏ ਨਾ 5 ਰੁਪਏ ਦਵਾਂਗੇ ਸ਼ਾਮ ਨੂੰ ਸਾਰਾ ਦਿਨ ਕੰਮ ਕਰਦੇ ਨਾ ਦਈਏ ਤੇ ਉਹ ਵੀ ਖਿੱਚ ਕੇ ਮਾਂ ਪਿਓ ਦੇ ਗੱਲ ਪੈਂਦਾ ਕਿਉਂਕਿ ਤੁਹਾਨੂੰ ਮੈਂ ਤੇ ਅੱਗੇ ਆਪਾਂ ਗੱਲ ਕਰ ਚੁੱਕੇ ਹਾਂ ਕਿ ਜੋ ਕੁਝ ਵੇਖਿਆ ਸੀ ਜੋ ਕੁਝ ਕਿਹਾ ਸੀਗਾ ਹੋਊਗਾ ਜਦੋਂ ਨਹੀਂ ਨਹੀਂ ਮਿਲਿਆ ਤੇ ਫਿਰ ਸਾਨੂੰ ਅਸੀਂ ਤੇ ਕਿਨਾਰਾ ਕਰ ਲਿਆ ਟਿਕਟ ਚੰਗੇ ਬੰਦਿਆਂ ਦਾ ਬੀਜ ਨਹੀਂ ਮੁੱਕਿਆ ਪਰ ਚੰਗੇ ਬੰਦਿਆਂ ਨੂੰ ਲੋਕੀ ਅੱਗੇ ਆਉਣ ਨਹੀਂ ਦਿੰਦੇ ਧੰਨਵਾਦ ਜੀ ਥੈਂਕ ਯੂ ਭਾਈ ਸਾਹਿਬ ਥੈਂਕ ਯੂ ਹਰਦੀਪ ਸਿੰਘ ਸੋਢੀ ਕਹਿ ਰਹੇ ਨੇ 10 ਸਾਲ ਕਿਸਨੇ ਵੇਖੇ ਹਨ 2024 ਤੱਕ ਪੰਜਾਬ ਨੂੰ GNK ਬਣਾ ਦੇਣਗੇ ਇਹ ਉਹਨਾਂ ਦਾ ਖਿਆਲ ਹੈ ਅਰਸਾਲ ਢਿੱਲੋਂ ਵੀ ਸਾਡੇ ਨਾਲ ਜੁੜੇ ਨੇ ਦਵਿੰਦਰ ਲੋਪੋਂ ਕਹਿ ਰਹੇ ਨੇ ਬਹੁਤ ਫਸਵੇਂ ਮੁਕਾਬਲੇ ਹੋਣਗੇ ਹਾਰ ਜਿੱਤ ਤਾਂ ਫਰਕ ਬਹੁਤ ਘੱਟ ਹੋਵੇਗਾ ਹੈਰਾਨੀਜਨਕ ਰਿਜ਼ਲਟ ਆਉਣਗੇ ਇਸ ਵਾਰ ਮੀਨਵੈਲ ਦਲਵੀਰ ਸਿੰਘ ਵੀ ਸਾਡੇ ਨਾਲ ਜੁੜੇ ਹੋਏ ਨੇ ਉਹ ਕਹਿ ਰਹੇ ਨੇ ਖਰੜ ਤੋਂ ਆਪ ਇਹ ਉਹਨਾਂ ਦਾ ਵਿਚਾਰ ਆ ਮਿਸਕੀ ਗੁਪਤਾ ਕਹਿ ਰਹੇ ਨੇ ਚੋਣਾਂ ਵਿੱਚ ਧਰਮ ਦਾ ਦਖਲ ਕਿੰਨਾ ਕੁ ਹੈ ਇਸ ਦਾ ਪਤਾ ਇਸ ਇੰਝ ਲੱਗਦਾ ਹੈ ਕਿ ਉੱਤਰ ਪ੍ਰਦੇਸ਼ ਦੀਆਂ ਚੋਣਾਂ ਜਿੱਤਣ ਲਈ ਕਰਨਾਟਕ ਵਿੱਚ ਅੱਗ ਲਗਾ ਦਿੱਤੀ ਗਈ ਹੈ ਦਲਜੀਤ ਸਿੰਘ ਮਾਨ ਕਹਿ ਰਹੇ ਨੇ ਮੈਂ ਇਸ ਚੋਣ ਦਾ ਮੁੱਖ ਕਾਰਕ ਮੰਨਦਾ ਹਾਂ 3 ਕਾਲੇ ਕਾਨੂੰਨ ਅੰਦੋਲਨ ਅਤੇ ਜਿੱਤ ਇਹਦਾ ਮਤਲਬ ਆ ਕਿ ਲੋਕਾਂ ਨੂੰ ਫਿਰ ਇੱਕ ਚੇਂਜ ਵਾਸਤੇ ਜੇ ਵਾਕਈ ਵੋਟ ਪਾਉਣੀ ਆ ਤਾਂ ਸੰਯੁਕਤ ਸਮਾਜ ਮੋਰਚੇ ਨੂੰ ਪਾਉਣੀ ਚਾਹੀਦੀ ਸ਼ਾਇਦ ਇਹ ਦਲਜੀਤ ਸਿੰਘ ਮਾਨ ਕਹਿਣਾ ਚਾਹੁੰਦੇ ਆ ਸੰਦੀਪ ਚੀਮਾ ਨੇ ਕਿਹਾ ਵੈਰੀ ਟਰੂ ਵਿਲ ਟੇਕ ਦੀ ਨੈਕਸਟ ਕਾਲ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਸਾਹਿਬ ਮੈਂ ਸਿਰਫ ਥੋੜ੍ਹੀ ਛੋਟੀ ਰਾਏ ਦੇਣੀ ਜ਼ਿਆਦਾ ਨਹੀਂ ਦੇਣੀ ਮੈਨੂੰ ਲੱਗਦਾ ਹੈ ਪਹਿਲੋਂ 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 ਆਪਣਾ ਤਾਰੁਫ ਕਰਾਓ ਨਾ ਪਲੀਜ਼ ਹਾਂਜੀ ਮੈਂ ਰਾਜ ਬੋਲ ਰਿਹਾ ਜੀ ਨਿਊਯਾਰਕ ਤੋਂ ਹਾਂਜੀ ਰਾਜ ਜੀ ਆਪਣਾ ਨਾਂ ਜ਼ਰੂਰ ਦੱਸ ਦਿਆ ਕਰੋ ਕਿਉਂਕਿ ਸਾਰੇ ਸਰੋਤੇ ਸੁਣਨਾ ਚਾਹੁੰਦੇ ਆ ਜੀ ਜੀ ਰਾਜ ਹਾਂਜੀ ਹਾਂਜੀ ਮੈਂ ਕਹਿ ਰਿਹਾ ਕਿ ਇਸ ਇਲੈਕਸ਼ਨ ਦੇ ਵਿੱਚ ਕਿਸੇ ਪਾਰਟੀ ਨੂੰ ਮੈਜੋਰਟੀ ਨਹੀਂ ਆਉਣੀ ਦੂਸਰੀ ਪਾਰਟੀ ਦਾ ਹਰ ਪਾਰਟੀ ਨੂੰ ਸਾਥ ਲੈਣਾ ਪੈਣਾ ਹੈ ਓਕੇ ਔਰ ਤੁਸੀਂ ਹੁਣ ਇਸ ਤਰ੍ਹਾਂ ਦੇਖ ਰਹੇ ਹੋ ਕਿ ਹੁਣ ਬੀਜੇਪੀ ਤੇ ਕੈਪਟਨ ਜਿੰਨੇ ਚੁੱਪ ਬੈਠੇ ਹੈ ਇਹਨਾਂ ਨੂੰ ਬੜਾ ਐਕਸਪੀਰੀਅੰਸ ਹੈਗਾ ਕਿ ਕਿਸ ਤਰ੍ਹਾਂ ਖਰੀਦਣਾ ਹੈ ਦੂਸਰੇ ਪਾਰਟੀਆਂ ਦੇ ਬੰਦਿਆਂ ਨੂੰ ਇਲੈਕਸ਼ਨਾਂ ਤੋਂ ਬਾਅਦ 10 ਮਾਰਚ ਤੋਂ ਬਾਅਦ ਖਰੀਦਾ ਖਰੀਦੀ ਸ਼ੁਰੂ ਹੋਣੀ ਹੈ ਤੇ ਜਿਹਨਾਂ ਕੋਲ ਪੈਸੇ ਹੋਣਗੇ ਆਪਣੇ ਆਪ ਇਹਨਾਂ ਨੇ ਪਾਰਟੀ ਦੀ ਮੈਜੋਰਟੀ ਕਰ ਲੈਣੀ ਹੈ ਇਸ ਲਈ ਅੱਜ ਦੀ ਡੇਟ ਵਿੱਚ ਕਿਸੇ ਪਾਰਟੀ ਨੂੰ ਕੋਈ ਮੈਜੋਰਟੀ ਨਹੀਂ ਆਉਣੀ ਤੇ ਹੁਣ ਅਕਾਲੀ ਦਲ ਵੱਲ ਦੇਖੀਏ ਉਹ ਪ੍ਰਚਾਰ ਕਰਦੇ ਆ ਉਹਨਾਂ ਦੇ ਲੋਕੀ ਬੜੇ ਆਉਂਦੇ ਆ ਆਮ ਆਦਮੀ ਦੇ ਪ੍ਰਚਾਰ ਕਰਦੇ ਉਹਨਾਂ ਦੇ ਲੋਕੀ ਬੜੇ ਆਉਂਦੇ ਆ ਪਰ ਮੈਜੋਰਟੀ ਕਿਸੇ ਪਾਰਟੀ ਦੀ ਨਹੀਂ ਆਉਣ ਲੱਗੀ ਇਹ ਸਭਾ ਓਕੇ ਥੈਂਕ ਯੂ ਸੋ ਖਰੀਦੋ ਫਰੋਖਤ ਹੋਣੀ ਆ ਚੋਣ ਨਤੀਜਿਆਂ ਤੋਂ ਬਾਅਦ ਸੋ ਮੈਜੋਰਟੀ ਕਿਸੇ ਦੀ ਨਹੀਂ ਆਉਣ ਲੱਗੀ ਇਹ ਭਾਈ ਸਾਹਿਬ ਨੇ ਕਿਹਾ ਅੱਜ ਦਾ ਮਸਲਾ ਤਾਂ ਨਹੀਂ ਸੀਗਾ ਪਰ ਕਈ ਵਾਰ ਦੂਜੇ ਕਮੈਂਟ ਵੀ ਆ ਜਾਂਦੇ ਆ ਮੈਂ ਗੁਜ਼ਾਰਿਸ਼ ਕਰੂੰਗਾ ਕਿ ਅੱਜ ਵਾਲੇ ਮਸਲੇ 'ਤੇ ਹੀ ਆਪਾਂ ਸੀਮਿਤ ਰਹੀਏ ਕਾਲਸ ਦੇ ਉੱਤੇ ਔਰ ਮਸਲਾ ਹੈ ਕਿ ਫੈਸਲਾ ਕੌਣ ਫੈਕਟਰ ਕੀ ਹੋਊਗਾ ਇਹਨਾਂ ਚੋਣਾਂ ਦੇ ਵਿੱਚ ਕੀ ਨੀਤੀਆਂ ਦੇ ਉੱਪਰ ਵੋਟ ਪਊਗੀ ਚਿਹਰੇ ਦੇ ਉੱਪਰ ਵੋਟ ਪਊਗੀ ਜਾਤ ਪਾਤ ਦੇ ਆਧਾਰ 'ਤੇ ਵੋਟ ਪਊਗੀ ਜਾਂ ਸਟਾਰ ਪ੍ਰਚਾਰਕ ਜਿਵੇਂ ਲੋਕਾਂ ਨੂੰ ਇੰਪ੍ਰੈਸ ਕਰਦੇ ਆ ਉਹਦੇ ਹਿਸਾਬ ਨਾਲ ਵੋਟ ਪਊਗੀ ਜਾਂ ਫਿਰ ਤੁਹਾਨੂੰ ਪਤਾ ਹੀ ਆ ਕਿ ਸ਼ਰਾਬ ਪੈਸੇ ਵੀ ਵੰਡੇ ਜਾਂਦੇ ਆ ਕਿ ਉਹਨਾਂ ਦਾ ਵੀ ਅਸਰ ਪਊਗਾ ਸੋ ਇਹਦੇ 'ਤੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿੰਦੇ ਆ ਹੈਲੋ ਹਾਂਜੀ ਸੰਦੀਪ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਈ ਸਾਹਿਬ ਸੰਦੀਪ ਸਾਹਿਬ ਬੋਲਦੇ ਜੀ ਹਾਂਜੀ ਹਾਂਜੀ ਤੁਸੀਂ ਔਨ ਏਅਰ ਜੇ ਭਾਈ ਸਾਹਿਬ ਮੈਂ ਸ਼ਰੀ ਤੋਂ ਜੀ ਮਨਜੀਤ ਨੱਟ ਬੋਲਦਾ ਹਾਂਜੀ ਮਨਜੀਤ ਨੱਟ ਜੀ ਸਵਾਗਤ ਹੈ ਹਾਂਜੀ ਮੈਂ ਤੁਹਾਨੂੰ ਅੱਗੇ ਵੀ ਇੱਕ ਦੋ ਵਾਰ ਫੋਨ ਕਰਦਾ ਮੈਨੂੰ ਐ ਨਹੀਂ ਸਮਝ ਲੱਗਦੀ ਵੀ ਤੁਸੀਂ ਦੇਖੋ ਕਿੰਨੀ ਰਿਕੁਐਸਟ ਕਰਦਾ ਵੀ ਭਾਈ ਆਪਦੀ ਦੱਸ ਲਿਆ ਕਰੋ ਕੌਣ ਬੋਲਦਾ ਇਹ ਲੋਕਾਂ ਨੂੰ ਸਮਝ ਕਿਉਂ ਨਹੀਂ ਆ ਰਹੀ ਜੀ ਨੱਟ ਸਾਹਿਬ ਬਸ ਉਹ ਆਪਾਂ ਤੇ ਕੋਸ਼ਿਸ਼ ਕਰੀਦੀ ਆ ਪਰ ਫਿਰ ਨਹੀਂ ਕਹੀ ਜਾਂਦਾ ਕਹਿੰਨੂੰ ਲੱਗਦਾ ਵੀ ਤੁਸੀਂ ਦਾ ਬਹੁਤ ਠੰਮੇ ਨਾਲ ਕਹਿੰਦੇ ਹੋ ਹਰ ਵਾਰ ਕਹਿੰਦੇ ਹੋ ਇਹ ਬੰਦੇ ਨੂੰ ਮੈਨੂੰ ਐ ਨਹੀਂ ਲੱਗਦੀ ਪਰ ਸਮਝ ਵੀ ਇਹਨਾਂ ਸਾਨੂੰ ਪਤਾ ਹੈ ਕਿ ਉਹਨੂੰ ਲੱਗਦਾ ਵੀ ਜੇ ਬੰਦਾ ਬਾਰ ਬਾਰ ਕਹੀ ਜਾਂਦਾ ਜੀ ਜੀ ਨੱਟ ਸਾਹਿਬ ਕੀ ਕਹਿਣਾ ਚਾਹੋਗੇ ਕੀ ਲੱਗਦਾ ਵਾ ਡਿਸਾਈਡਿੰਗ ਫੈਕਟਰ ਕੀ ਹੋਊਗਾ ਕਹਿਣਾ ਚਾਹਣਾ ਵੀ ਇੱਕ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾ ਵੀ ਹਰਪਾਲ ਚੀਮਾ ਨੇ ਦਿਸ ਰਿਹਾ ਪਾਰਟੀ ਦੇ ਵਿੱਚ ਕੋਈ ਗੜਬੜ ਤਾਂ ਨਹੀਂ ਹੋਊਗੀ ਨਹੀਂ ਜੀ ਉਹ ਆਪਣੇ ਹਲਕੇ ਦੇ ਵਿੱਚ ਲੱਗਾ ਵਾ ਦਿੜਬੇ ਦੇ ਵਿੱਚ ਮੈਨੂੰ ਤਾਂ ਕੋਈ ਜਾਣਕਾਰੀ ਨਹੀਂ ਕੋਈ ਗੜਬੜ ਦੀ ਪਰ ਉਹ ਦਿੜਬੇ ਦੇ ਵਿੱਚ ਲੱਗਾ ਵਾ ਹਰ ਸੀ ਜਿਹੜੇ ਕੈਂਡੀਡੇਟ ਆ ਆਪਣੇ ਆਪਣੇ ਹਲਕਿਆਂ 'ਚ ਫਸੇ ਆ ਨਾ ਹੁਣ ਇੱਕ ਹੋਰ ਦੇਖਿਆ ਮੈਂ ਟੀਵੀ ਸਕਰੀਨ ਤੇ ਜੀ ਆਪਣੇ ਤੁਹਾਡੇ ਪ੍ਰਧਾਨ ਮੁੱਖ ਮੰਤਰੀ ਦੀ ਕੇਜਰੀਵਾਲ ਦੀ ਵਾਈਫ ਕਹਿੰਦੀ ਦਿੱਲੀ ਵਿੱਚ ਮੇਰਾ ਹਸਬੈਂਡ ਕਹਿੰਦੀ ਮੁੱਖ ਮੰਤਰੀ ਆ ਕਹਿੰਦੀ ਪੰਜਾਬ ਦੇ ਵਿੱਚ ਮੇਰਾ ਦਿਓਰ ਮੁੱਖ ਮੰਤਰੀ ਬਣੂ ਹਾਂ ਉਹ ਆਪਣੇ ਦਿਓਰ ਦੀ ਪ੍ਰਚਾਰ ਵਾਸਤੇ ਆਏ ਆ ਪੰਜਾਬ 'ਚੋਂ
बिल्कुल बिल्कुल, थैंक यू नट साहब, मेहरबानी, थैंक यू नट साहब। संदीप चीमा कह रहे हैं लेम गवर्नमेंट, लंगड़ी गवर्नमेंट आऊगी, इस करके बाद च राष्ट्रपति राज लगेगा। मनजीत सिंह बराड़ नथूवाला कोई इंसीडेंट दी दस रहे ने, कल दी ताज़ी घटना पिंड नथूवाला गरबी विच कांग्रेसी सरपंच ते बलात्कार दा इल्ज़ाम लगे कि सरपंच किसे गरीब दे घर उस टाइम गया जदों तीरथ सिंह माला चोण प्रचार कर रहे सी, घर दे सारे मैंबर उत्थे सन, उन्हां तों बाद सारियां पार्टियां दे नुमाइंदे ने नगर निवासी पुलिस चौंकी अगे धरना ला के यहो जिहा इंसीडेंट हो रहा है जी। मनजीत सिंह बराड़ जी वैसे बड़े शर्मनाक इंसीडेंट आ, ऐसे यहो जे मौके पर भी लोग यहो जहा काम करते हैं, वैसे तो वै कभी भी नहीं यहो जहा काम करना चाहिए, पर यहो जे मौके पर यहो जहा घटना वापरनी बहुत मंदभागी है। संदीप चीमा, दविंदर लोपो, मिसकी गुप्ता ते हरदीप सिंह सोढ़ी, इन्हों के भी ताज़े कॉमेंट तुम वेख सकते। विल टेक द नैक्सट कॉल। हैलो, हैलो, हाँ जी भाई साहब, ऑन एयर जी तुसी। सत्या मैं हरजीत संधु न्यूयॉर्क तो बोल रहा। हाँ जी हाँ जी हरजीत जी, स्वागत है शो दे विच। मैं तो हम सारे मैं सुन सब दे ख्यालों दो सुन रहा, पर तो मैं बड़ा छोटा जा पता। हाँ हाँ, मैनू छोटे जे नहीं बड़े वड्डे कलाकार जे तुसी हरजीत जी, छोटे जे बंदे नहीं वड्डे कलाकार जे तुसी। मैं तो छोटा जी तुसी बना देने हो, पर मैं तो अजे छोटा ही। अकाली बीजेपी ते आम पार्टी तो बचाओ, किसानां दा कुछ नहीं बनना, ते इस वेले मेरी यही राय है पंजाबियों नूं कि सरकार चलाउण वास्ते कोई बंदा कहण चाहीदा जो तुहाडी आवाज़ सुणदा। ओके, अजे सिद्धू हैगा, सिद्धू दे मगर सारे हथ धो के पए आ, पर जे इन्हां ने कांग्रेस नूं ना लिआंदा ते इक तां भुगतान होरां नूं ज्यादा ना होए, पर किसान बहुत भुगतणगे, ते मेरी आवाज़ है कि सोच समझ के वोटां पाओ पंजाबियो। थैंक यू, थैंक यू, थैंक यू हरजीत जी, सोच के वोट पायो, ये उन्होंने उनकी गुहार है। संदीप चीमा, हरदीप सोढ़ी बारे उन्होंने कहा कि बड़ा अच्छा कॉमेंट उन्होंने दिता वा। गुरनैक सिंह हमने हमने जुड़ गए ने, वो कह रहे हैं कुछ नहीं बदलना, इसे इतने बस रंग बदलते हैं, पगों के बाहरों होर बाहरों दिसते वक् ने, अंदरों सारे इको जे टोले ठगा दे ने, ये उन्होंने विचार है। We'll take the next call. Hello? Is that on air, Jay Tusi? Hello? Haan ji, hello. Tati ka Sattu sa Redpura bol da. Haan ji, haan ji. Rinku on air, Jay Tusi. Ji. Haan ji, sir. Aaj da jira apna jitya par topic te apni discussion kar rahe hain aaj di. Ji. Sir, ede vich ta dekho majority da kise di vini honi, ta assa nahi pata, tusi tuhanu sari gal da pata ji. ਪਰ ਸਰ ਜਿਹੜੀ ਮੁੱਦੇ ਆ ਮੁੱਦੇ ਤਾਂ ਸਰ ਪਿੱਛੇ ਰਹਿ ਗਏ ਬਹੁਤ, ਮੁੱਦੇ ਦੀ ਤਾਂ ਕੋਈ ਗੱਲ ਹੀ ਨਹੀਂ ਕਰਦੇ। ਸੋ ਅੱਗੇ ਅੱਗੇ ਕਿਹੜੀ ਚੀਜ਼ ਆ, ਅੱਗੇ ਕਿਹੜਾ ਫੈਕਟਰ ਆ? ਫੈਕਟਰ ਸਰ ਜਿਹੜਾ ਸਾਰਿਆਂ ਨਾਲੋਂ ਜਿਹੜਾ ਹੈਗਾ ਆ ਜੌਬ, ਜਿਹੜੀ ਆ ਜਿੰਨੇ ਵੀ ਜੰਕਰ ਸਰ ਵਿਹਲੇ ਆ ਸਾਰੇ, ਕੋਈ ਨਾ ਕੋਈ ਆਪਣਾ ਹਿੱਲਾ ਕਰਕੇ ਕਿਤੇ ਨਾ ਕਿਤੇ ਬਾਹਰਲੀ ਕੰਟਰੀ ਕਿਤੇ ਵੀ ਜਾਣਾ ਚਾਹੁੰਦਾ, ਜਿੰਨੇ ਤੱਕ ਸਰ ਜਿਹੜੇ ਜੰਕਰਾਂ ਨੂੰ ਜੌਬ ਹੀ ਨਹੀਂ ਮਿਲੂਗੀ, ਉਨੇ ਤੱਕ ਨਸ਼ਾ ਜਿਹੜਾ ਆ ਕਦੇ ਖਤਮ ਨਹੀਂ ਹੋਊਗਾ, ਇਹ ਤੁਸੀਂ ਆਪ ਸਿਆਣੇ ਆ। ਨੰਬਰ ਦੂਜੀ ਗੱਲ ਸਰ, ਇੱਥੇ ਜਿਹੜਾ ਆਪਾਂ ਕਹਿੰਦੇ ਆ ਬਈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਸਰ ਜਿਹੜੀ ਵੋਟ ਆ ਉਹ ਧਰਮ ਦੇ ਆਧਾਰ ਤੇ ਵੀ ਵੰਡੀ ਜਾ ਰਹੀ ਆ ਸਰ, ਬਿਲਕੁਲ ਹੋਣਾ ਨਹੀਂ ਚਾਹੀਦਾ, ਇਹ ਹੁੰਦਾ ਆ, ਇਹ ਆਪਣੀਆਂ ਪਾਰਟੀਆਂ ਕਰਦੀਆਂ। ਮੈਨੂੰ ਨਹੀਂ ਲੱਗਦਾ ਕੋਈ ਮੁੱਦੇ ਦੇ ਉੱਤੇ ਜੋੜ ਲੜ ਰਿਹਾ ਆ ਕੋਈ ਵੀ। ਮਿਹਰਬਾਨੀ, ਥੈਂਕ ਯੂ, ਥੈਂਕ ਯੂ। ਧਰਮ ਦੇ ਆਧਾਰ ਦੇ ਉੱਤੇ ਵੋਟਾਂ ਪੈਣੀਆਂ ਵਾ, ਔਰ ਬੇਰੁਜ਼ਗਾਰੀ ਬਹੁਤ ਵੱਡਾ ਮਸਲਾ ਵਾ, ਇਹ ਉਹਨਾਂ ਨੇ ਤ੍ਰਿੰਕੂ ਰਾਏ ਨੇ ਗੱਲ ਸਾਂਝੀ ਕੀਤੀ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ, ਵਾਹਿਗੁਰੂ ਜੀ। ਹਾਂਜੀ ਹਾਂਜੀ ਸੇਖੋ ਸਾਹਿਬ, ਸਵਾਗਤ ਹੈ ਸ਼ੋ ਦੇ ਵਿੱਚ। ਵਾਹਿਗੁਰੂ ਜੀ, ਸੰਧੂ ਸਾਹਿਬ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੇਖੋ ਸਾਹਿਬ। ਸੰਧੂ ਸਾਹਿਬ ਜੀ, ਆਪ ਜੀ ਨੂੰ ਤੇ ਸਰੋਤੇ ਨੂੰ ਪ੍ਰੇਮ ਭਰੇ ਸਤਿ ਸ੍ਰੀ ਅਕਾਲ, ਤੇ ਜਿਹੜੀ ਲੈਣ ਅੱਪ ਹੁੰਦੀ ਆ ਨਾ, ਲੈਣ ਅੱਪ ਦਾ ਤੁਹਾਨੂੰ ਹੱਲ ਦੱਸਦਾ, ਅੱਗੇ ਤਾਂ ਮੰਨਦਾ ਤਾਂ ਹੈ ਨੀ ਕੋਈ, ਉੱਥੇ ਕਿਤੇ ਕੋਈ ਨੀ ਮੰਨਦਾ, ਨਾ ਗੁਰਦੁਆਰੇ ਵਾਲਾ ਨਾ ਕੋਈ ਹੋਵੇ, ਤੁਹਾਨੂੰ ਇਹ ਦੱਸਣ ਲੱਗਦਾ ਲੈਣ ਅੱਪ ਦਾ ਹੱਲ। ਸਾਰੇ ਕਰਦੇ ਵੀ ਇੱਕ ਦਿਨ ਨਾ ਕਰੋ, ਇੱਕ ਦਿਨ ਕਰੋ, ਮੈਂ ਹੁਣ ਅੱਜ ਤੋਂ ਅੱਗੇ ਵੀ 50 ਸਾਲਾਂ ਤੋਂ ਮੈਂ ਇੱਕ ਦਿਨ ਕਰਦਾ ਤੇ ਇੱਕ ਦਿਨ ਨਹੀਂ ਕਰਦਾ, ਲੈਣ ਅੱਪ ਕਰਾਈਏ। ਤੇ ਜਦੋਂ ਤੋਂ ਤੁਸੀਂ ਆਏ ਨਾ ਇੱਥੇ ਟੀਵੀ ਤੇ, ਹਜੇ ਆਏ ਨੀ ਸੀ, ਜਦੋਂ ਜਾਂਦਾ ਮੈਂ ਟੀਵੀ ਲੈ ਕੇ ਬੈਠਾ ਆਪਦਾ ਫੋਨ, ਹੁਣ ਆਈ
ਕਰਨੀ ਹੁਣ ਹੁਣ ਗੱਲ ਕਰਨੀ ਹੈ ਆਪਣੀ ਜਿਹੜੀ ਗੱਲ ਚੱਲਦੀ ਹੈ ਇੱਕ ਤਾਂ ਚੱਲਦੀ ਹੈ ਤੁਹਾਨੂੰ ਦੀ ਗੱਲ ਦੀ ਜਿਹੜੀਆਂ ਸਾਰੀਆਂ ਸਰਕਾਰਾਂ ਨੇ ਕੋਈ ਨਾ ਕੋਈ ਬੰਦਾ ਖਰੀਦ ਲਿਆ ਕਹਿ ਲੋ ਜਾਂ ਕੱਲ ਕਵਰ ਕਰ ਲਿਆ ਸਾਡੀਆਂ ਨੇ ਧੁੰਮੇ ਨੂੰ ਕੀਤਾ ਬਹੁਤ ਚਿਰ ਦਾ ਧੁੰਮੇ ਨੂੰ ਹੁਣੇ ਘੁਆਤਾ ਸੰਤ ਸਮਾਜ ਸੰਤ ਸਮਾਜ ਦੇ ਪਿਓ ਦਾ ਸੰਤ ਸਮਾਜ ਦੀ ਗੱਲ ਕਰਦਾ ਆਪਦੀ ਗੱਲ ਕਰੇ ਤੁਸਾਲ ਨੇ ਤੁਸਾਲ ਨੂੰ ਇਹਨੇ ਬੇੜਾ ਦਰ ਕਰਤਾ ਉਧਰੋਂ ਦੀ ਬੇਨਤੀ ਆ ਵੀ ਉਧਰੋਂ ਉਧਰੋਂ ਬੇਨਤੀ ਆ ਵੀ ਮੋਦੀ ਨੇ ਉਹ ਜਿਹੜਾ ਮੁੰਡਾ ਛੱਡਿਆ ਉਹ ਉਹਦੀ ਜਿਹੜਾ ਕਾਤਲ ਛੱਡੇ ਆ ਉਹਦਾ ਵੀ ਉਹਨੇ ਬੈਨੀਫਿਟ ਲੈਣਾ ਕਿਉਂਕਿ ਉਹ ਵੋਟਾਂ ਜਿਹੜੀ ਉਹਨਾਂ ਦੀਆਂ ਵੋਟਾਂ ਉਹ ਸਰਟੀਫਿਕੇਟ ਲੈਣਗੀਆਂ ਭਲਾ ਉਹਨੂੰ ਘਾਟਾ ਪਵੇ ਜਿਹੜਾ ਸੌਦਾ ਸਾਹਿਬ ਨੂੰ ਛੱਡਿਆ ਇਹ ਸੌਦਾ ਸਾਹਿਬ ਦੀ ਇਹਨੇ ਮੋਦੀ ਨੇ ਛੱਡਿਆ ਅਸੀਂ ਤਾਂ ਇਹੀ ਗੱਲ ਕਰਨੀ ਆ ਵੀ ਇਹਨਾਂ ਇਹਨਾਂ ਏਜੰਟਾਂ ਤੋਂ ਬਚੋ ਦਲਜੀਤ ਸਿੰਘ ਮਾਨ ਕਹਿ ਰਹੇ ਨੇ ਰਾਮ ਰਹੀਮ ਅਤੇ ਆਸ਼ੀਸ਼ ਮਿਸ਼ਰਾ ਦੀ ਜ਼ਮਾਨਤ ਦਾ ਐਲਾਨ ਪੰਜਾਬ ਲਈ ਭਾਜਪਾ ਮਿਸ਼ਨ ਖਤਰਾ ਇਹ ਉਹਨਾਂ ਨੇ ਕਿਹਾ ਪ੍ਰਗਟ ਸਿੰਘ ਬਲ ਕਹਿ ਰਹੇ ਨੇ ਕਈ ਸੀਟਾਂ 'ਤੇ ਮੈਚ ਫਿਕਸ ਵਾਂਗ ਕੁਝ ਨੂੰ ਹਰਾਉਣ ਅਤੇ ਕੁਝ ਨੂੰ ਜਿਤਾਉਣ ਲਈ ਅਤੇ ਧਾਰਮਿਕ ਦੇ ਡੇਰੇ ਸੰਤ ਸਮਾਜ ਗੁਰਦੇਵ ਭੋਲਾ ਕਹਿ ਰਹੇ ਨੇ ਬੀਜੇਪੀ ਅਤੇ ਪੰਜਾਬ ਬਿਹਾਰ ਜਿਹੜੇ ਨੇ ਬੀਜੇਪੀ ਐਂਡ ਪੀਪਲ ਇਨ ਬਿਹਾਰ ਵਿਲ ਵੋਟ ਇਨ ਪੰਜਾਬ ਆਫਟਰ 20 ਈਅਰਸ ਦਿਸ ਇਜ਼ ਮਾਈ ਕੀਪ ਇਨ ਰਾਈਟਿੰਗ ਗੁਰਦੇਵ ਭੋਲਾ ਪੂਰੀ ਗੱਲ ਮੈਨੂੰ ਸਮਝ ਨਹੀਂ ਆਈ ਭਾਈ ਸਾਹਿਬ ਤੁਸੀਂ ਕੀ ਕਿਹਾ ਖੈਰ ਐਨੀਵੇ ਮੈਂ ਅਗਲੀ ਕਾਲ ਲੈ ਰਿਹਾ ਹੈਲੋ ਹਾਂਜੀ ਹਾਂਜੀ ਭਾਈ ਸਾਹਿਬ ਤੁਸੀਂ ਔਨ ਏਅਰ ਜੇ ਹਾਂਜੀ ਥੋੜੀ ਸਾਹਿਬ ਸਤਿ ਸ਼੍ਰੀ ਅਕਾਲ ਥੋੜੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਗੱਲ ਵੇਖੋ ਜੀ ਉਹੀ ਆ ਬਾਰ ਬਾਰ ਘੁਮਾ ਘੁਮੂ ਕੇ ਉੱਥੇ ਹੀ ਆ ਜਾਂਦੀ ਆ ਹਾਂ ਬਈ ਸਰਕਾਰਾਂ ਜਿਹੜੀਆਂ ਨੇ ਨਹੀਂ ਚਾਹੁੰਦੀਆਂ ਕਿ ਪੰਜਾਬ ਕਿਸੇ ਤਰੀਕੇ ਬਚਿਆ ਰਵੇ ਚਾਹੇ ਉਹਨੂੰ ਚਾਰਜ ਫੇਰਿਓ ਘੇਰਾ ਪਾਈ ਜਾਂਦੇ ਆ ਚਾਹੇ ਉਹ ਕੇਜਰੀਵਾਲ ਵੱਲੋਂ ਹੈ ਚਾਹੇ ਭਾਜਪਾ ਵੱਲੋਂ ਹੈ ਚਾਹੇ ਕਿਸੇ ਵੱਲੋਂ ਹੈ ਜੀ ਇਸ ਵੇਲੇ ਜਿਹੜਾ ਪੰਜਾਬ ਦਾ ਜਿਹੜਾ ਬਚਾਅ ਹੈ ਨਾ ਜੀ ਵੇਖੋ ਗੱਲ ਬੜੀ ਔਖੀ ਹੈ ਜਿਹੜੀ ਮੈਂ ਕਹਿਣ ਲੱਗਾ ਪਰ ਪੰਜਾਬ ਦੇ ਮਸਲੇ ਤੇ ਕਹਿਣੀ ਪੈਣੀ ਆ ਵੀ ਚਾਹੇ ਕਾਂਗਰਸ ਦਾ ਰਾਜ ਜਿਵੇਂ ਆ ਪਹਿਲੇ ਜ਼ਾਹਰਜੀਤ ਸਿੰਘ ਹੋਰੀ ਕਹਿ ਗਏ ਆ ਜਿਹਨਾਂ ਨੂੰ ਤੁਸੀਂ ਵੱਡੇ ਕਲਾਕਾਰ ਕਹਿ ਰਹੇ ਸੀ ਜਾਂ ਤੇ ਪੰਜਾਬ ਬਚਣਾ ਜਾਂ ਤੇ ਕਾਂਗਰਸ ਦੇ ਹੱਥੀਆਂ ਆ ਗਿਆ ਓਕੇ ਤੇ ਜਾਂ ਅਕਾਲੀਆਂ ਦੇ ਆ ਗਿਆ ਓਕੇ ਜੇ ਆਪ ਵਾਲਿਆਂ ਨੂੰ ਜਾਂ ਭਾਜਪਾ ਵਾਲਿਆਂ ਨੂੰ ਪੰਜਾਬ ਚਲਾ ਗਿਆ ਤੇ 110% ਇਹਨਾਂ ਤਿੰਨ ਟੋਟੇ ਕੋਈ ਜੇ ਐਂਡ ਕੇ ਚ ਲਾ ਦੇਣਾ ਕੋਈ ਹਿਮਾਚਲ ਚ ਲਾ ਦੇਣਾ ਕੋਈ ਯੂਟੀ ਬਣਾ ਦੇਣੀ ਹੈ ਇਹਨਾਂ ਨੇ ਪੰਜਾਬ ਦਾ ਸੱਤਿਆ ਨਾਸ਼ ਕਰ ਦੇਣਾ ਇਹ ਨਹੀਂ ਚਾਹੁੰਦੇ ਇਹਨਾਂ ਐਤਕਾਂ 22 ਹੀ ਕਰ ਦੇਣਾ ਸੀ ਲੇਕਿਨ ਜਿਹੜਾ ਪਿਛਲੇ ਸਾਲ ਪੰਜਾਬ ਦੇ ਕਿਸਾਨਾਂ ਨੇ ਉੱਥੇ ਦਿੱਲੀ ਮੋਰਚਾ ਲਾਇਆ ਨਾ ਮੋਰਚੇ ਨੇ ਲਾ ਤਾ ਵੀ ਏਡਾ ਪੰਜਾਬ ਰਸਗੁੱਲਾ ਨਹੀਂ ਹੈਗਾ ਮੋਦੀ ਨੇ ਹਿਸਾਬ ਲਾ ਲਿਆ ਅਮਿਤ ਸ਼ਾਹ ਨੇ ਵੀ ਏਡੀ ਛੇਤੀ ਮੂੰਹ ਚ ਨਹੀਂ ਪੈਣਾ ਇਹ ਥੋੜੇ ਬਹੁਤੇ ਕੰਡੇ ਚੁੱਪਣੇ ਸੋਰੀ ਸਾਹਿਬ ਚੋਣਾਂ ਵੇਲੇ ਅੱਜ ਦਾ ਮਸਲਾ ਵਾ ਚੋਣਾਂ ਵੇਲੇ ਤੁਹਾਨੂੰ ਕੀ ਲੱਗਦਾ ਵੱਡਾ ਫੈਕਟਰ ਕਿਹੜਾ ਹੋਊਗਾ ਚੋਣਾਂ ਦੇ ਵਿੱਚ ਵੱਡਾ ਫੈਕਟਰ ਫੈਸਲਾ ਕੁਨ ਫੈਕਟਰ ਕਿਹੜਾ ਹੋਊਗਾ ਫੈਸਲਾ ਕੁਨ ਫੈਕਟਰ ਇਹੀ ਆ ਵੀ ਇਹ ਵਿਸ਼ਵਾਸ ਦੀ ਲੋੜ ਹੈ ਇਹਦੇ ਪੰਜਾਬ ਤੇ ਵਿਸ਼ਵਾਸ ਦੀ ਲੋੜ ਹੈ ਜਿਹੜਾ 60-70 ਪੈਸੇ ਕਿਸਾਨ ਪੰਜਾਬੀਆਂ ਨੂੰ ਕਾਂਗਰਸ ਤੇ ਕਰਨਾ ਪੈਣਾ ਤੇ 30-35 ਪੈਸੇ ਅਕਾਲੀਆਂ ਤੇ ਕਰਨਾ ਪੈਣਾ ਸੋ ਰਵਾਇਤੀ ਪਾਰਟੀਆਂ ਇਹਦਾ ਮਤਲਬ ਹੈ ਜਿਹੜਾ ਕਾਡਰ ਵੋਟ ਆ ਉਹੀ ਡਿਸਾਈਡ ਕਰੂਗੀ ਜਿੱਤ ਔਰ ਹਾਰ ਬਰਬਾਦ ਨਹੀਂ ਕਰਦੇ ਇਹ ਸੋਰੀ ਸਾਹਿਬ ਦਾ ਵਿਚਾਰ ਸੀ ਸੰਦੀਪ ਚੀਮਾ ਕਹਿ ਰਹੇ ਨੇ ਬੜਾ ਵਧੀਆ ਸੋਰੀ ਸਾਹਿਬ ਨੇ ਪੁਆਇੰਟ ਦਿੱਤਾ ਵਾ ਮਨਜੀਤ ਸਿੰਘ ਬਰਾੜ ਕਹਿ ਰਹੇ ਨੇ ਬਾਘਾ ਪੁਰਾਣਾ ਤੋਂ ਅਮਰਪਾਲ ਸਿੰਘ ਸੁਖਾਨੰਦ ਆਮ ਆਦਮੀ ਪਾਰਟੀ ਘੱਟੋ ਘੱਟ 50,000 ਵੋਟਾਂ ਤੋਂ ਕਲੀਅਰ ਆ ਜੀ ਹਾਲੀ ਮਨਜੀਤ ਸਿੰਘ ਜੀ ਹਾਲੇ ਤਾਂ 9 ਦਿਨ ਪਏ ਆ 9 ਦਿਨਾਂ 'ਚ ਬਹੁਤ ਕੁਝ ਬਦਲ ਜਾਂਦਾ ਵਾ ਕਈ ਵਾਰ ਜਿੱਥੇ ਜਿਹੜੇ ਲੱਗਦੇ ਹੁੰਦੇ ਵੀ 20,000 ਤੋਂ ਜਿੱਤਾਂਗੇ ਉਹ ਕਈ ਵਾਰ 20,000 ਤੋਂ ਹਾਰ ਵੀ ਜਾਂਦੇ ਹੁੰਦੇ ਹਾਲੀ ਕੋਈ ਪਤਾ ਨਹੀਂ ਮੀਨਵਾਲ ਜਸਬੀਰ ਸਿੰਘ ਵੀ ਜਿੱਤੇ ਨੇ ਵੀ ਸਾਡੇ ਨਾਲ ਇਸ ਵੇਲੇ ਜੁੜੇ ਨੇ ਉਹ ਕਹਿ ਰਹੇ ਨੇ ਇਸ ਵਾਰ 80-70% ਵੋਟ ਚੰਨੀ ਨੂੰ ਅਤੇ ਚੰਨੀ ਦੇ ਕੁਝ ਕਿਸਾਨ ਮਜ਼ਦੂਰਾਂ ਦੇ ਲਏ ਫੈਸਲੇ ਕਾਰਨ ਪਵੇਗੀ ਜਸਬੀਰ ਸਿੰਘ ਦਾ ਇਹ ਕਮੈਂਟ ਹੈ ਲਾਸਟ ਕਾਲ ਲੈ ਕੇ ਫਿਰ ਮੈਂ ਪ੍ਰੋਗਰਾਮ ਦੀ ਸਮਾਪਤੀ ਕਰੂੰਗਾ ਹੈਲੋ ਸਤਿ ਸ਼੍ਰੀ ਅਕਾਲ ਜੀ ਅੱਧਾ ਮਿੰਟ ਹੈ ਭਾਈ ਸਾਹਿਬ ਆਪਣੇ ਕੋਲ ਆਪਣੀ ਪਹਿਚਾਣ ਦੱਸ ਕੇ ਤੇ ਆਪਣੀ ਗੱਲ ਸਾਂਝੀ ਕਰੋ ਓਕੇ ਓਕੇ ਮੈਂ ਛੇਤੀ ਫਿਨਿਸ਼ ਕਰ ਦੂੰਗਾ ਮੈਂ ਕੈਨੇਡਾ ਤੋਂ ਕਲੇਰ ਬੋਲਦਾ ਸੀ ਹਾਂਜੀ ਕਲੇਰ ਸਾਹਿਬ ਮੈਂ ਅੱਜ ਨਿਊਜ਼ ਵੇਖੀ ਆ ਧਰਮ ਗਾਂਧੀ ਹਣੀ ਤੇ ਫਲੂਕਾ ਹਣੀ ਕਹਿ ਰਹੇ ਆ ਆਮ ਆਦਮੀ ਜਸਨ ਦੈਟ
ਪਰ ਫਲੂਕਾ ਸਾਹਿਬ ਨੂੰ ਪੁੱਛੋ, ਦੂਜਿਆਂ ਨੂੰ ਪੁੱਛੋ ਪਟਿਆਲੇ ਤੋਂ ਗਾਂਧੀ ਸਾਹਿਬ ਨੂੰ ਵੀ ਤੂੰ ਰਾਣੀ ਪ੍ਰੀਤ ਨੂੰ ਜਿਤਾਇਆ, ਤੂੰ ਕਿੰਨੇ ਕੈਸ਼ ਆਊਟ ਕੀਤੇ ਆ, ਤੇ ਫਲੂਕਾ ਸਾਹਿਬ ਨੂੰ ਪੁੱਛੋ ਤੂੰ 35 ਸਾਲ ਕੇਸ ਲੜਿਆ ਦਿੱਲੀ ਦੇ ਵਿੱਚ ਤੇ ਉਹਨਾਂ ਨੂੰ ਸਜ਼ਾ ਦਵਾਈਏ ਜਦੋਂ ਬੁੜੇ ਹੋ ਗਏ, ਬਚ ਗਈ ਆ। ਨਹੀਂ ਪਰ ਧਰਮਵੀਰ ਗਾਂਧੀ ਨੇ, ਧਰਮਵੀਰ ਗਾਂਧੀ ਨੇ ਤੇ ਹਰਾਇਆ ਸੀ ਪਰਨੀਤ ਕੌਰ ਨੂੰ। ਨਹੀਂ ਜੀ ਹੁਣ ਤਾਂ ਜਿੱਤੀ ਆ ਨਾ। ਨਹੀਂ ਉਹ ਫਿਰ ਐਰਕੀ ਐਰਕੀ ਹਾਰ ਗਏ। ਓਕੇ 2014 ਚ ਹਰਾਇਆ ਸੀ, 2019 ਚ ਹਾਰੇ ਸੀ। ਕਹਿੰਦੇ ਅਸੀਂ ਨਹੀਂ ਜੀ, ਉਹ ਕਹਿੰਦੇ ਅਸੀਂ ਬਾੜੇ ਪਲਟ ਗਿਆ ਇਸ ਤਰ੍ਹਾਂ ਫਲਾਨਾ ਝੌਕਾ, ਹੁਣ ਦੂਜੀ ਪਾਰਟੀਆਂ ਨੇ ਮਦਦ ਕਰਦੇ ਆ, ਪਰ ਉਹਨਾਂ ਨੂੰ ਇਹ ਚਾਹੀਦਾ ਵੀ ਉਹ ਜਿਹੜੇ ਸੀਗੇ ਪੜੇ ਸੂਝਵਾਨ ਹਾਰ ਚੋਂਗੇ, ਸਮਥਿੰਗ ਗੋਇੰਗ ਔਨ। ਭਗਵੰਤ ਮਾਨ ਦਾ ਚਿਹਰਾ ਜਿਹੜਾ ਵਾ ਉਹਦੇ ਕਰਕੇ ਸਰਕਾਰ ਬਣੂਗੀ। ਮਿਹਰਬਾਨੀ, ਥੈਂਕ ਯੂ। ਮੀਨਵਾਈਲ ਜਸਵੀਰ ਸਿੰਘ ਤੋਂ ਇਲਾਵਾ ਮਨਜੀਤ ਸਿੰਘ ਬਰਾੜ ਵੀ ਹੁਣੇ ਹੁਣੇ ਸਾਡੇ ਨਾਲ ਜੁੜੇ ਨੇ, ਉਹ ਧੰਨਵਾਦ ਮੈਨੂੰ ਕਹਿ ਰਹੇ ਨੇ। ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡੇ ਸਾਰਿਆਂ ਦਾ ਜਿਹੜੇ ਕਾਲ ਕਰਦੇ ਆ, ਜਿਹੜੇ ਫੇਸਬੁੱਕ ਦੇ ਉੱਪਰ ਜੁੜਦੇ ਆ। ਹੁਣ ਕਿਉਂਕਿ ਸਮਾਂ ਖਤਮ ਹੋ ਰਿਹਾ, ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਰੱਬ ਰਾਖ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।